जस टीवी देख रहे हो तुम मैं केपी सिंह स्वागत कर दिया। करतारपुर लांघे तो एक वड्डी खबर सामने आई है। इस वड्डी खबर के विचाले ये खबर सामने आई कि प्रधानमंत्री मोदी ने इमरान खान को चिट्ठी दे जिक्र किया लांघे के बारे की जिक्र किया सारा कुछ दसा कि चोणों के नतीजों के मगरों यह जिक्र क्यों होया। यह सवाल बड़ा महत्वपूर्ण है, टाइमिंग का सवाल बड़ा महत्वपूर्ण है, टारगेट सवाल बड़ा महत्वपूर्ण है। सवाल यह पूछा जाएगा लांघे जरिए मोदी का टारगेट की है। लांघा तो मोदी अज बहस क्यों कर रहे हैं, इसलिए बहस कर रहे हैं करतारपुर लांघे लिए भारत पाकिस्तान की सरकार वालों कोशिशें तेज हुई हैं। दोहां मुल्कों के प्रधानमंत्री दियां एक दूजे को चिट्ठियों में लांघे का जिक्र किया गया। विदेश मंत्रालय के बुलारे रवीश कुमार ने पीएम मोदी चिट्ठी बारे दसिया मीडिया को। करतारपुर लांघा सारा साल खुला रखने की पीएम ने इच्छा जताई है। विदेश मंत्रालय के बुलारे ने यह दसिया कि प्रधानमंत्री ने चिट्ठी में लिखा कि सारा साल लांघा खुलना चाहिए, भारत सरकार श्रद्धालुओं की मांग पूरी करने लिए वचनबद्ध है। विदेश मंत्रालय का भी कहना, राष्ट्रपति ने दोहां सदनों नूं संबोधन किया तो उस मौके भी 550वें प्रकाश पुरब का जिक्र किया। मुख्यमंत्री कैप्टन अमरिंदर सिंह ने 550वें प्रकाश पुरब दी तैयारियों मुतलक बैठक की है। तो यह भी कहा कि SCPC नाल सांझे तौर पर प्रकाश पुरब के समागम मनाए जाएंगे, एक चंगी खबर हैगी। विदेश मंत्रालय बुलारे रवीश कुमार कह के पहले सुन लिए, जो प्रधानमंत्री ने जो चिट्ठी लिखी थी उस चिट्ठी में करतारपुर कॉरिडोर का भी जिक्र था और वो उन्होंने उस चिट्ठी में ये लिखा था कि वी विल कंटिन्यू टू वर्क फॉर अर्ली ऑपरेशनलाइजेशन ऑफ करतारपुर कॉरिडोर फंक्शनल ऑल ईयर राउंड। अब इसके अलावा जो अभी की स्टेटस है वो बेसिकली ये है कि आपको पता है कि हमने 3 टेक्निकल लेवल डिस्कशंस हुए हैं, कुछ हमने उनसे क्लैरिफिकेशन भी मांगे हैं और उनका हमें इंतज़ार है। बट सबसे जो मूल बात है इसमें यह है कि भारत सरकार इस कॉरिडोर के लिए कमिटेड है। हम ये समझते हैं कि ये जो हमारे पिलग्रिम्स हैं उनकी एक लॉन्ग पेंडिंग डिमांड है ये, और इसको पूरा करने के लिए जो भी हमें स्टेप्स उठाने पड़ेंगे उसको हम उठाएंगे, तो हम उसके लिए कमिटेड हैं। जो हमें क्लैरिफिकेशन चाहिए उसका हम इंतज़ार कर रहे हैं और प्रधानमंत्री ने खुद अपने लेटर में लिखा है चिट्ठी में करतारपुर के बारे में कि वो चाहेंगे। और ये नोट करने वाली बात है कि उस चिट्ठी में लिखा गया है दैट द कॉरिडोर शुड बी फंक्शनल ऑल ईयर राउंड। सवाल एक पूछांगे इस बहस के सवाल एक पूछा जाएगा, मोदी चिट्ठी में लांघे जिक्र की टाइमिंग किस लिए कितनी महत्वपूर्ण है, मोदी चिट्ठी में लांघे जिक्र की टाइमिंग किस लिए कितनी महत्वपूर्ण है। बहुत महत्वपूर्ण सवाल है, इस सवाल से अभी बहस करेंगे। पैनल साडा मौजूद हैगा, उन्होंने तारुफ करा रहे हैं डॉक्टर गुरदर्शन सिंह ढिल्लों सिख बुद्धिजीवी ने, ढिल्लों साहब थोड़ा बहुत स्वागत है। विक्रमजीत सिंह सीनियर पत्रकार ने, विक्रमजीत सिंह थोड़ा बहुत स्वागत है। हरजीत सिंह भुल्लर भारतीय जनता पार्टी बुलारे, भुल्लर साहब थोड़ा बहुत स्वागत है। अमरजीत सिंह धारनी श्रोमणी अकाली दल बुलारे, धारनी साहब थोड़ा बहुत स्वागत है। प्रोफेसर मनजीत सिंह पोलिटिकल एनालिस्ट के तौर पर साडा मौजूद है, प्रोफेसर मनजीत सिंह थोड़ा बहुत स्वागत है। सब तो पहला सवाल विक्रमजीत सिंह तुहानू करना चाहूंगा, विक्रमजीत सिंह संखेप में जवाब दियो, मोदी साहब ने जो चिट्ठी में जिक्र किया इनकी टाइमिंग से सवाल क्यों उठ रहे हैं? आई थिंक मोदी साहब की टाइमिंग का इसलिए सवाल उठ रहा है क्योंकि बहुत ज़्यादा एफर्ट पाकिस्तान साइड तो आ रही है फॉर रिजम्पशन ऑफ टॉक्स, कॉम्प्रीहेंसिव डायलॉग, सम काइंड ऑफ कॉन्टैक्ट। लेकिन मोदी साहब की तरफ तो बिल्कुल उन्होंने ही डजेंट वॉन्ट टू टॉक एट ऑल विद पाकिस्तान, टू द एक्सटेंट कि जब शंघाई कोऑपरेशन ऑर्गेनाइजेशन की समिट मीटिंग विद बिश्केक गए ने 13-14 जून में, ही मेड श्योर कि वह कितने इमरान के कोल भी ना जाना, कोई आई कॉन्टैक्ट भी ना हो कि उन्होंने कितने ऑप्टिक्स ना बन जाए इंडिया में कि मोदी और इमरान मिल रहे हैं, क्योंकि मोदी साहब की जी डोमैसटिक पॉलिटिक्स है वो कंप्लीटली एंटी पाकिस्तान से बेस्ड है कि मैं पाकिस्तान टॉक्स एंड टेरर विल नॉट गो टूगैदर, मैं हैंडशेक तक नहीं कर सकता, अखा मिलाया नहीं, चिट्ठिया जिक्र करना। हाँ चिट्ठी नौ प्रॉब्लम यह आती है कि इंटरनेशनल प्रेशर बहुत है मोदी साहब से भी कि तुम किसी ना किसी तरह पाकिस्तान नाल कोई गलबात तो शुरू करो, क्योंकि जी पाकिस्तान इंडिया टेंशनज ने वो मिलिट्री टेंशनज बन के न्यूकलीयर फ्लैश पॉइंट तक भी आ जा सकती ने। सो UAE, साउदी अरेबिया, अमेरिका एंड वेरी प्रोमिनेंटली चाइना द प्रेशर है ऑन बोथ कंट्रीज के तुम रिजम्पशन ऑफ डायलॉग करो या कोई गलबात करो। नौ पाकिस्तान कह रहा है कि देखो जी असी तो गलबात करनी चिट्ठिया लिख रहे हैं, असी रोज़ कह रहे हैं गल करो, पर मोदी साहब रिस्पोंड नहीं कर रहे। सो इन दिस कॉन्टेक्सट मोदी साहब करतारपुर कॉरिडोर नो मेंशन करके ये कहने की कोशिश कर रहे हैं कि आई एम इन फेवर ऑफ पीपल टू पीपल कॉन्टैक्ट। मोदी साहब तो इंटरनेशनल प्रेशर है,
ਬਿਲਕੁਲ ਹੈਗਾ ਇੰਟਰਨੈਸ਼ਨਲ ਪਾਕਿਸਤਾਨ ਤੇ ਇੰਟਰਨੈਸ਼ਨਲ ਪ੍ਰੈਸ਼ਰ ਹੈ ਪਾਕਿਸਤਾਨ ਤੇ ਆ ਪਾਕਿਸਤਾਨ ਦਾ ਇੰਟਰਨੈਸ਼ਨਲ ਪ੍ਰੈਸ਼ਰ ਇਹ ਹੈ ਕਿ ਜਿਹੜੀ ਉਹਨਾਂ ਨੂੰ ਫਾਈਨੈਂਸ਼ੀਅਲ ਐਕਸ਼ਨ ਟਾਸਕ ਫੋਰਸ ਦੀ ਜਿਹੜੀ ਆ ਸੈਂਕਸ਼ਨਸ ਆ ਰਹੇ ਨੇ ਗ੍ਰੇ ਲਿਸਟ ਕਰ ਲਿਆ ਔਨ ਓਰਲੈਂਡੋ ਯੂ ਐਸ ਵਿੱਚ ਮੀਟਿੰਗ ਚੱਲ ਰਹੀ ਹੈ ਕਿ ਪਾਕਿਸਤਾਨ ਨੂੰ ਬਲੈਕ ਲਿਸਟ ਕਰ ਲਓ ਅਗਰ ਪਾਕਿਸਤਾਨ ਨੂੰ ਬਲੈਕ ਲਿਸਟ ਕਰ ਲਿਆ ਤਾਂ ਪਾਕਿਸਤਾਨ ਨੂੰ ਜਿਹੜੀਆਂ ਵੱਡੇ ਵੱਡੇ ਲੋਨਸ IMF ਤੋਂ ਦੂਜੀਆਂ ਕੰਟਰੀਜ਼ ਤੋਂ ਮਿਲਣੇ ਉਹ ਬਹੁਤ ਪ੍ਰੋਬਲਮ ਪੈ ਸਕਦੀ ਆ ਔਰ ਤੁਹਾਨੂੰ ਪਤਾ ਕਿ ਪਾਕਿਸਤਾਨ ਦੀ ਫੋਰਨ ਐਕਸਚੇਂਜ ਰਿਜ਼ਰਵ ਖਤਮ ਨੇ ਆਲਮੋਸਟ ਉਹਨਾਂ ਦੀ ਕਰੰਟ ਅਕਾਊਂਟ ਡੈਫੀਸਿਟ ਬਹੁਤ ਬੁਰਿਆ ਸੋ ਪਾਕਿਸਤਾਨ ਇਜ਼ ਅੰਡਰ ਪ੍ਰੈਸ਼ਰ ਔਰ ਇਹ ਸ਼ੋਅ ਕਰਨਾ ਚਾਹੁੰਦਾ ਹੈ ਥਰੂ ਟਾਕਸ ਵਿਦ ਇੰਡੀਆ ਕਿ ਅਸੀਂ ਇੰਡੀਆ ਨਾਲ ਪੀਸ ਕਰ ਰਹੇ ਹਾਂ ਸੋ ਵੀ ਆਰ ਅਗੇਂਸਟ ਟੈਰਰ ਵੀ ਆਰ ਨੋਟ ਵਿਦ ਟੈਰਰ ਯੂ ਨੋ ਦੈਟ ਕਾਈਂਡ ਆਫ ਠੀਕ ਹੈ ਪ੍ਰਸਮਨ ਜੀ ਸਰ ਤੁਸੀਂ ਇਸ ਗੱਲ ਨਾਲ ਇਤਫਾਕ ਰੱਖਦੇ ਹੋ ਕਿ ਦੋਹਾਂ ਮੁਲਕਾਂ ਤੇ ਵੱਖ ਵੱਖ ਤਰੀਕੇ ਦਾ ਪ੍ਰੈਸ਼ਰ ਹੈਗਾ ਇਸ ਪ੍ਰੈਸ਼ਰ ਦੇ ਵਿਚਾਲੇ ਲਾਂਘੇ ਦੇ ਬਾਰੇ ਚਿੱਠੀਆਂ ਵਿੱਚ ਜ਼ਿਕਰ ਕੀਤਾ ਜਾ ਰਿਹਾ ਚਲੋ ਖੈਰ ਇਹ ਤਾਂ ਇੰਟਰਨੈਸ਼ਨਲ ਜਿਹੜੀਆਂ ਡਿਪਲੋਮੇਸੀ ਆ ਉਹ ਲਗਾਤਾਰ ਹੁੰਦਾ ਹੀ ਆ ਔਰ ਇਹ ਗੱਲ ਠੀਕ ਹੈ ਕਿਸੇ ਹੱਦ ਤੱਕ ਕਿਉਂਕਿ ਅਸੀਂ ਦੋਵੇਂ ਨਿਊਕਲੀਅਰ ਪਾਵਰ ਹਾਂ ਜੇ ਅਸੀਂ ਆਪਣੀ ਟੈਨਸ਼ਨ ਨੂੰ ਡੀਐਸਕੀਲੇਟ ਨਹੀਂ ਕਰਦੇ ਉਹਨੂੰ ਘਟਾਉਂਦੇ ਨਹੀਂ ਘੱਟੋ ਘੱਟ ਇੱਕ ਡਾਇਲੋਗ ਨਹੀਂ ਅਸੀਂ ਕਰਦੇ ਤਾਂ ਉਹ ਇੱਕ ਵਾਕਿਆ ਹੀ ਟੈਨਸ਼ਨ ਸਾਰੇ ਦੋਵੇਂ ਦੇਸ਼ਾਂ ਦੇ ਲੋਕਾਂ ਲਈ ਵੀ ਅਤੇ ਬਾਕੀ ਦਿਆਂ ਨੇ ਕਿਉਂਕਿ ਉਹ ਨਿਊਕਲੀਅਰ ਜਿਹੜੀ ਪਾਵਰ ਹੈ ਉਹ ਇਕੱਲਾ ਲਿਮਿਟਡ ਨਹੀਂ ਹੁੰਦੀ ਉਹ ਫਿਰ ਬੜਾ ਉਹਦਾ ਦੂਰ ਤੱਕ ਰੈਪਰਕਸ਼ਨ ਹੁੰਦੇ ਹੈਗੇ ਆ ਪਰ ਮੈਨੂੰ ਇਹ ਵੀ ਗੱਲ ਠੀਕ ਲੱਗਦੀ ਹੈ ਕਿ ਜਿਸ ਤਰ੍ਹਾਂ ਜਿਹੋ ਜਿਹਾ ਅਸੀਂ ਆਪਣੇ ਆਪ ਨੂੰ ਦੇਸ਼ ਦੇ ਅੰਦਰ ਰਾਜਨੀਤੀ ਨੂੰ ਧਾਰਮਿਕ ਰੰਗ ਦੇ ਕੇ ਢਾਲ ਲਿਆ ਔਰ ਜਿਵੇਂ ਬਾਲਾਕੋਟ ਦਾ ਸਾਰਾ ਉਦੋਂ ਬਾਅਦ ਅਸੀਂ ਇੱਥੇ ਇਲੈਕਸ਼ਨ ਦੇ ਵਿੱਚ ਵੀ ਕੀਤਾ ਉਹ ਉੱਧਰੋਂ ਚਿੱਠੀਆਂ ਕੱਢ ਰਹੇ ਆ ਉਹ ਜਾਣੀ ਪ੍ਰੈਸ ਸਟੇਟਮੈਂਟਾਂ ਦੇ ਰਹੇ ਆ ਇਮਰਾਨ ਜੀ ਕਿ ਮੋਦੀ ਜੀ ਜਿੱਤਣ ਤਾਂ ਸਾਨੂੰ ਕਸ਼ਮੀਰ ਦੇ ਉੱਤੇ ਗੱਲ ਕਰਨੀ ਸੌਖੀ ਹੋਊਗੀ ਇਹ ਇੱਧਰੋਂ ਮਤਲਬ ਇਸ ਗੱਲ ਦਾ ਹੈ ਕਿ ਜਿਹੜੇ ਨੌਜਵਾਨਾਂ ਨੂੰ ਜਿਹੜੀ ਵੋਟ ਆ ਉਹ ਬਾਲਾਕੋਟ ਦੇ ਨਾਂ ਦੇ ਉੱਤੇ ਸਾਨੂੰ ਪਾਉਣੀ ਚਾਹੀਦੀ ਆ ਉਹ ਅਸੀਂ ਬੜੀ ਬਹਾਦਰੀ ਦਾ ਕੰਮ ਕੀਤਾ ਤੁਸੀਂ ਸਾਡਾ ਭਵਿੱਖਿਆ ਇਹ ਇੱਧਰ ਨੂੰ ਉਹ ਦੂਜੇ ਪਾਸੇ ਨੂੰ ਜਾਂਦੇ ਸੀ ਉਹ ਦੂਜੇ ਪਾਸੇ ਨੂੰ ਜਾਂਦੇ ਸੀ ਪਰ ਮੇਰੇ ਖਿਆਲ ਹੁਣ ਚੋਣਾਂ ਤੇ ਜਿੱਤ ਗਈਆਂ ਇੰਨਾ ਕਿ ਤੇ ਉਹਨਾਂ ਨੂੰ ਅਹਿਸਾਸ ਹੋ ਜਾਣਾ ਚਾਹੀਦਾ ਕਿ ਉਹ ਜਿਹੜਾ ਕੰਮ ਸੀ ਉਹ ਹੋ ਚੁੱਕਾ ਹੁਣ ਦੋਨੋਂ ਮੁਲਕ ਇੱਕ ਪੇਜ ਤੇ ਆ ਰਹੇ ਆ ਕਿ ਨਹੀਂ ਆ ਰਹੇ ਦੇਖੋ ਜਲਦਬਾਜ਼ੀ ਹੈ ਕਹਿਣਾ ਨਹੀਂ ਨਹੀਂ ਬਿਲਕੁਲ ਆਉਣਾ ਪਊਗਾ ਉਹਦਾ ਇੱਕ ਕਾਰਨ ਹੋਰ ਦੱਸਦਾ ਜਿਹੜਾ ਇੱਥੇ ਮੈਂਸ਼ਨ ਨਹੀਂ ਹੋਇਆ ਉਹ ਇਹ ਹੈ ਕਿ ਦੇਖੋ ਪੰਜਾਬ ਜੋ ਮਰਜ਼ੀ ਕਹੋ ਤੁਸੀਂ ਪੰਜਾਬ ਪੰਜਾਬ ਹੀ ਆ ਪੰਜਾਬੀ ਪੰਜਾਬੀ ਹੈਗੇ ਆ ਉਹ ਜਿਹੜਾ ਭਾਸ਼ਾ ਦਾ ਇੱਕ ਮੋਹ ਹੁੰਦਾ ਆ ਉਹ ਧਰਮ ਨਾਲੋਂ ਘੱਟ ਨਹੀਂ ਹੁੰਦਾ ਹੈ ਸਾਡੇ ਤਾਂ ਕੋਈ ਧਰਮ ਦੀ ਫਿਰਕਾ ਪ੍ਰਸਤੀ ਇੱਥੇ ਹਿੰਦੂ ਮੁਸਲਿਮ ਉਸ ਕਿਸਮ ਦਾ ਹਿੰਦੂ ਦਾ ਤਾਂ ਕਿਤੇ ਹੋ ਸਕਦਾ ਮਾੜਾ ਮੋਟਾ ਹੋਵੇ ਸਿੱਖ ਅਤੇ ਮੁਸਲਮਾਨ ਦਾ ਕਿਸੇ ਕਿਸਮ ਦਾ ਨਹੀਂ ਸਾਡੀਆਂ ਤਾਂ ਗੋਤਾਂ ਵੀ ਇੱਕੋ ਹੀ ਆ ਟਵਾਣਾ ਉੱਧਰ ਵੀ ਹੈਗੇ ਆ ਬਰਾੜ ਉੱਧਰ ਵੀ ਹੈਗੇ ਆ ਸਾਰੇ ਗਿੱਲ ਹੋ ਗਿਆ ਇੱਧਰ ਵੀ ਹੈਗੇ ਸਾਡਾ ਤਾਂ ਇੱਕੋ ਕਿਸਮ ਦਾ ਸਾਨੂੰ ਤਾਂ ਕੋਈ ਗੱਲ ਉਹ ਜੀ ਲੱਗਦੀ ਨਹੀਂ ਇਹ ਜਿਹੜਾ ਕਰਤਾਰਪੁਰ ਦੇ ਲਾਂਘੇ ਦਾ ਉਹਨਾਂ ਨੇ ਆਊਟ ਆਫ ਦਾ ਵੇ ਜਾ ਕੇ ਇਨੀਸ਼ੀਏਟਿਵ ਲਿਆ ਜਿਹੜਾ ਬਾਜਵਾ ਹੋਣਾ ਨੇ ਔਰ ਜਿਹੜਾ ਜਿਹਦਾ ਇੱਥੇ ਬੜਾ ਕਮਾਸ਼ਾਨ ਮੱਚਿਆ ਕਿ ਇਹ ਕਿਵੇਂ ਹੋ ਗਿਆ ਜੀ ਐਂ ਹੋ ਜੂਗਾ ਔਰ ਅਮਰਿੰਦਰ ਸਿੰਘ ਵੀ ਉਸ ਗੱਲ ਦੇ ਵਿੱਚ ਸ਼ਾਮਿਲ ਹੋ ਗਏ ਸੀ ਉਸ ਤੋਂ ਇਹ ਡਰਦੇ ਮਾਰੇ ਵੀ ਚਿੱਠੀਆਂ ਚੁੱਠੀਆਂ ਕਿ ਨਹੀਂ ਅਸੀਂ ਸਿੱਖਾਂ ਦੇ ਵਿਰੁੱਧ ਨਹੀਂ ਸਿੱਖਾਂ ਨੂੰ ਜਿਹੜਾ ਕੰਫੀਡੈਂਸ ਲੈਣ ਲਈ ਵੀ ਇਹੋ ਜਿਹੇ ਦਾਅਵੇ ਜਿਹੜੇ ਵਰਤੇ ਜਾ ਰਹੇ ਆਈ ਥਿੰਕ ਕੇਪੀ ਆਈ ਜਸਟ ਐਡ ਵਨ ਲਿਟਲ ਪੁਆਇੰਟ ਕਿ ਇਹ ਜਿਹੜੇ ਇਨਸੀਡੈਂਟਸ ਹੋਏ ਨੇ ਲਾਈਕ ਟੈਕਸੀ ਜਿਹੜਾ ਆਟੋ ਰਿਕਸ਼ਾ ਡਰਾਈਵਰ ਨੂੰ ਬੈਸ਼ਅਪ ਕੀਤਾ ਹੈਗਾ ਸ਼ਿਲੋਂਗ ਵਿੱਚ ਯੂ ਨੋ ਸਿੱਖਸ ਦੀ ਇਵਿਕਸ਼ਨ ਦੀ ਗੱਲ ਚੱਲ ਰਹੀ ਹੈ ਸੋ ਮੋਦੀ ਸਾਹਿਬ ਦਾ ਪਹਿਲੀ ਉਹਨਾਂ ਨੂੰ ਇੱਕ ਕ੍ਰਿਟਿਸਿਜ਼ਮ ਹੁੰਦੀ ਕਿ ਇਜ਼ ਐਂਟੀ ਮੁਸਲਿਮ ਐਂਟੀ ਮਾਈਨੋਰਿਟੀ ਸੋ ਇਹ ਵੀ ਇੱਕ ਐਫਰਟ ਹੈਗੀ ਹੈ ਟੂ ਸ਼ੋ ਕਿ ਮੈਂ ਪੁਆਇੰਟ ਹੈਗਾ ਇਹ ਕਿ ਮੈਂ ਆਈ ਐਮ ਪ੍ਰੋ ਸਿੱਖ ਆਈ ਐਮ ਨੋਟ ਐਂਟੀ ਮਾਈਨੋਰਿਟੀ ਤੁਹਾਨੂੰ ਵੀ ਇਹ ਪੁਆਇੰਟ ਲੱਗਦਾ ਹੈ ਕਿ ਸਿੱਖਾਂ ਦੇ ਨੇੜੇ ਹੋਣ ਦੀ ਕੋਸ਼ਿਸ਼ ਦਿਖਾਈ ਜਾ ਰਹੀ ਨਹੀਂ ਦੇਖੋ ਮੈਨੂੰ ਇੱਕ ਗੱਲ 4-5 ਦਿਨ ਹੋ ਗਏ ਇੱਕ ਬਹੁਤ ਇੰਪੋਰਟੈਂਟ ਨਿਊਜ਼ ਆਈ ਹੈ ਜਿਸ ਨਿਊਜ਼ ਨੇ ਇੰਡੀਆ ਦੇ ਵਿੱਚ ਨਰਵਸਨੈਸ ਕ੍ਰੀਏਟ ਕੀਤੀ ਹੈ ਉਹਦੇ ਵਿੱਚ ਆਈ ਆ ਵੀ ਬਾਹਰਲੇ ਸਿੱਖਾਂ ਨੇ ਖਾਸ ਤੌਰ 'ਤੇ ਬਰਤਾਨੀਆ ਦੇ ਬੜੇ ਜਿਹੜੇ ਵੱਡੇ ਵਪਾਰੀ ਸਿੱਖ ਆ ਅਮੀਰ ਸਿੱਖ ਆ ਉਹਨਾਂ ਨੇ $400 million ਦੀ ਇਨਵੈਸਟਮੈਂਟ ਕਰਨ ਦੀ ਉੱਥੇ ਕੀਤੀ ਹੈ ਪ੍ਰਪੋਜ਼ਲ ਪਾਕਿਸਤਾਨ ਦੇ ਵਿੱਚ ਖਾਸ ਤੌਰ 'ਤੇ ਇਸ ਲਾਂਘੇ ਦੇ ਕਨੈਕਸ਼ਨ ਦੇ ਵਿੱਚ ਤਾਂ ਉਸ ਚੀਜ਼ ਨੇ ਦੇ ਦੈਟ ਹੈਜ਼ ਕ੍ਰੀਏਟਿਡ ਰਿਪਲਸ ਇਨ ਦੀ ਸਾਰੀ ਐਡਮਿਨਿਸਟ੍ਰੇਸ਼ਨ ਆਫ ਇੰਡੀਆ ਉਸ ਨੂੰ ਹੋ ਸਕਦਾ ਕਾਊਂਟਰ ਕਰਨ ਲਈ ਜਾਂ ਉਸ ਦੇ ਵਿੱਚ ਉਹਨਾਂ ਲੋਕਾਂ ਨੂੰ ਪੈਸੀਫਾਈ ਕਰਨ ਲਈ ਕਿਉਂਕਿ ਜਿਹੜਾ ਟਰੱਸਟ ਡੈਫੀਸਿਟ ਆ ਮੋਦੀ ਸਾਹਿਬ ਦਾ ਸਿੱਖਾਂ ਦੇ ਵਿੱਚ ਬਹੁਤ ਘੱਟ ਆ ਸਿੱਖ ਇਹ ਤਾਂ ਇਲੈਕਸ਼ਨਾਂ ਨੇ ਵੀ ਸ਼ੋਅ ਕਰ ਦਿੱਤਾ ਪੰਜਾਬ ਦੇ ਵਿੱਚ ਜੋ ਇਲੈਕਸ਼ਨਾਂ ਹੋਈਆਂ ਉਹ ਵੀ ਇੰਡੀਕੇਟ ਇਹੀ ਕਰ ਰਹੀਆਂ ਔਰ ਬਾਹਰ ਜ਼ਿਆਦਾ ਆ ਹਾਂਜੀ ਟਰੱਸਟ ਡੈਫੀਸਿਟ ਬਹੁਤ ਜ਼ਿਆਦਾ ਨਹੀਂ ਤੁਸੀਂ ਘੱਟ ਕਹਿ ਗਏ ਹਾਂ ਚਲੋ ਤਾਂ ਉਹ ਮਤਲਬ ਜਿਹੜਾ ਹਿੰਦੂ ਜਿਹੜੇ ਬਾਹਰਲੇ ਸਿੱਖ ਬੈਠੇ ਆ ਉਹ ਵੀ ਮੋਦੀ ਸਾਹਿਬ ਨੂੰ ਟਰੱਸਟ ਨਹੀਂ ਕਰਦੇ ਉਹ ਮੋਦੀ ਸਾਹਿਬ ਨੂੰ ਮਤਲਬ ਡਾਊਟ ਕਰਦੇ ਆ ਉਹਨਾਂ ਦੀਆਂ ਇੰਟੈਂਸ਼ਨਸ ਵੀ ਉਹਨਾਂ ਦੇ ਮੋਟਿਵਸ ਵੀ ਉਹਨਾਂ ਦੀਆਂ ਜੋ ਵੀ ਕਿਉਂਕਿ ਇਸ ਕਿਸਮ ਦੇ ਕਈ ਬੈਕਗਰਾਊਂਡ ਹੈਗੀ ਆ ਖਾਸ ਤੌਰ 'ਤੇ ਜਿਹੜੇ 60,000 ਸਿੱਖ ਉੱਥੇ ਵੱਸਦੇ ਸੀਗੇ ਜਿਹਨਾਂ ਨੂੰ ਲਾਲ ਬਹਾਦਰ ਸ਼ਾਸਤਰੀ ਵੇਲੇ 65 'ਚ ਵਸਾਇਆ ਗਿਆ ਸੀ ਜਿਸ ਕਿਸਮ ਦਾ ਮੋਦੀ ਸਾਹਿਬ ਨੇ ਉਹਨਾਂ ਨਾਲ ਟ੍ਰੀਟਮੈਂਟ ਕੀਤਾ ਉਸ ਦੇ ਨਾਲ ਸਿੱਖਾਂ ਦੇ ਵਿੱਚ ਬਹੁਤ ਜ਼ਿਆਦਾ ਮੋਦੀ ਸਾਹਿਬ ਦੇ ਖਿਲਾਫ਼ ਬੇਚੈਨੀ ਦੀ ਮਤਲਬ ਭਾਵਨਾ ਹੈਗੀ ਆ ਕਿ ਉਹਨਾਂ ਦੇ ਭਰਾ ਜਿਹੜੇ ਉੱਜੜ ਕੇ ਇੱਥੋਂ ਗਏ ਔਰ ਉਹਨਾਂ ਨੇ ਜ਼ਮੀਨਾਂ ਖਰੀਦੀਆਂ ਇੰਤਕਾਲ ਹੋਏ ਪੋਜੈਸ਼ਨ ਹੋਏ ਆਬਾਦ ਕੀਤੀਆਂ ਜ਼ਮੀਨਾਂ
तो ये सारिया चीज़ा मतलब जड़िया इंडीकेट कर रही हैं कि कुछ ना कुछ ऐसी चीज़ की जाए जिस दे नाल घट्टो घट वर्बली या उरली थोड़ी जी स्पेसिफिकेशन। चलो एक छोटा ब्रेक लेना, ब्रेक तो वापस आवेंगे। सवाल बड़ा महत्वपूर्ण उठा है कि मोदी साहब सिखा नेड़े होना चाहते पर किवें नेड़े होना चाहते हैं, सवाल यह नहीं हैगा। ब्रेक तो बाद सवाल यह होगा कि मोदी साहब पार्ट टू में बदले बदले नज़र तो नहीं आ रहे। ब्रेक तो वापस आकर पूछूंगा। जरूर सवाल असं ये पूछ रहे हैं, मोदी चिट्ठी में लांघे जिक्र की टाइमिंग किस लिए कितनी महत्वपूर्ण है? हरजीत सिंह बोलर, मैं एक सवाल छड़ के गया कि मोदी साहब पार्ट टू में बदले बदले नज़र आ रहे हैं। देखो सारे एक्सपर्ट जिहड़े इन्होंने अपनी गल्लां रखी हैं, जिहड़ी इलैक्शन पिछली हुई है लोकसभा की, हर स्टेज के उत्ते सारी ओपोजिशन ने इको रोना रोया सीगा कि भारतीय जनता पार्टी मिनोरिटीज के खिलाफ है और हर किसी ने स्टेजों के उत्ते खड़े हो के मिनोरिटी नूं वाजा मार मार के हाका मार मार के कहा कट्ठे हो जाओ और कट्ठे होकर वोटां दो सानू जिता दो। लेकिन ऐसा कुछ नहीं सी, कल्ला कॉरीडोर की गल नहीं हुई है, इस सरकार के बंद तो बाद देविच एक होर ही बहुत वड्डा मिनोरिटीज़ वास्ते डिसीजन होया है, जिहड़े हज यात्री जाते हैं क्योंकि हज ते हुण शुरू होया, 175,000 जिहड़ा सीगा पुराना अंकड़ा सीगा जिहदे जांदे सीगे जिहड़ी परमिशन हुंदी सी, 25,000 उच इनक्रीज़ कीता है फॉर मुस्लिम्स कि 25,000 होर वध जा सकदे, हुण 2,00,000 जा सकदे है। उही चीज़ सिखां वास्ते हुण जिहड़ा कॉरीडोर का सब तो वड्डा मसला है और बहुत जल्दी सारा कुछ उत्थे जश्न मनाए जाने हैं गुरु नानक देव जी के 550 साल लैके, उस करके वह भी जल्दबाजी है और काम दोनों साइड से चल रहा है, चाहे हिंदुस्तान है चाहे पाकिस्तान है, दोनों साइड के उत्ते काम जिहड़ा चल रहा है कॉरीडोर का, और उन्हूं क्योंकि जिहड़े जिस तरह उत्ते पाकिस्तान वालों कई बार गल्लां आउंदियां ने जी असीं इन्ने लोग ही जान देवांगे जां इन्ने दिनां लई जान देवांगे, उहदे वास्ते एक इनीशिएटिव लिया है। मोदी जी ने बड़ा क्लीयरली एक मैसेज दिता सीगा जिस दिन सरकार बनी है, उस आपने पहले भाषण च सब दा विकास सबदा साथ। मैं एक सवाल किया पुलर साहब, मोदी साहब बदल गए हैं या मोदी साहब पहले ही यह जे? नहीं देखो जिहड़ी चीज़ प्रोजेक्ट की जा रही थी इलैक्शनां दे विच अगेंस्ट बीजेपी और मोदी जी, ठीक है क्योंकि कितना ना कितने लगता सी यार भी नहीं, जवाब नहीं दे रहे। मेरा सवाल का जवाब ही बड़ा सौखा है, मोदी साहब बदल गए या पहले ही यह जे? पहले ही यह जे सी, पहले ही यह जे सी। ठीक है तानी साहब, हां जी, घट गिनती वाली मोदी साहब पहले भी यह जे सी ਜਾਂ ਹੁਣ ਕੁਛ ਤੁਹਾਨੂੰ ਨਵਾਂ ਲੱਗਦਾ ਪਿਆ? ਦੇਖੋ ਗੱਲ ਇਹ ਹੈਗਾ, ਮੈਂ ਸਵਾਲ ਇਸ ਕਰਕੇ ਕਰ ਰਿਹਾ ਕਿ ਤੁਹਾਡੇ ਪ੍ਰਧਾਨ ਪਾਰਲੀਮੈਂਟ ਦੇ ਵਿੱਚ ਜੋ ਸਹੁੰ ਚੁੱਕਦੇ ਆ ਲੋਕ ਸਭਾ ਮੈਂਬਰ ਦੀ, ਉਦੋਂ ਘੱਟ ਗਿਣਤੀ ਦਾ ਜ਼ਿਕਰ ਕਰਦੇ ਆ, ਸਪੀਕਰ ਸਾਹਿਬ ਨੂੰ ਅਪੀਲ ਵੀ ਕਰਦੇ ਆ, ਇਹਦਾ ਕੁਛ ਮਤਲਬ ਹੈ ਧਾਰਨੀ ਸਾਹਿਬ? ਮਤਲਬ ਤਾਂ ਬਿਲਕੁਲ ਹੈਗਾ, ਦੇਖੋ ਅਸੀਂ ਜਿਹੜੇ ਸਿੱਖ ਕੌਮ ਹੈਗੀ ਹੈ ਘੱਟ ਗਿਣਤੀ ਦੇ ਵਿੱਚ ਹੈਗੀ ਹੈ, ਕਿਤੇ ਨਾ ਕਿਤੇ ਅਨਸਿਕਿਉਰਿਟੀ ਵੀ ਫੀਲ ਕਰਦੀ ਹੈਗੀ ਹੈ, ਪਰ ਜੇ ਇਸ ਗੱਲ ਨੂੰ ਮੋਦੀ ਸਾਹਿਬ ਦੇ ਨਾਲ ਜੋੜ ਕੇ ਗੱਲ ਕਰੀਏ, ਮੇਰਾ ਖਿਆਲ ਇਹ ਕੋਈ ਬਹੁਤ ਜ਼ਿਆਦਾ ਕੋਈ ਸਮਝ ਵਾਲੀ ਗੱਲ ਨਹੀਂ ਹੋ। ਘੱਟ ਗਿਣਤੀ ਲਈ ਮੋਦੀ ਸਾਹਿਬ ਬਦਲੇ ਜਾਂ ਨਹੀਂ ਬਦਲੇ, ਜਾਂ ਮੋਦੀ ਸਾਹਿਬ ਇਹੋ ਜਿਹੇ ਸੀ ਘੱਟ ਗਿਣਤੀ? ਦੇਖੋ ਪਿਛਲੇ ਟਾਈਮ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਗੱਲ ਕਦੇ ਨਹੀਂ ਆਈ। ਤੁਸੀਂ ਗੋਲ ਮੋਲ ਕਿਉਂ ਜਵਾਬ ਦੇ ਰਹੇ ਹੋ? ਸਿੱਧਾ ਜਵਾਬ ਦੇ ਦਿਓ ਨਾ, ਗੋਲ ਜਵਾਬ ਘੱਟ ਗਿਣਤੀ ਲਈ ਮੋਦੀ ਸਾਹਿਬ ਬਦਲੇ ਜਾਂ ਮੋਦੀ ਸਾਹਿਬ ਇਹੋ ਜਿਹੇ? ਬਿਲਕੁਲ ਨਹੀਂ, ਜਿਹੇ ਜਿਹੇ ਹੈਗੇ ਆ ਉਸ ਤਰ੍ਹਾਂ ਦੇ ਹੈਗੇ ਆ। ਹਾਂ ਬਿਲਕੁਲ ਬਿਲਕੁਲ ਠੀਕ ਹੈ, ਮੈਂ ਆ ਰਿਹਾ ਢਿੱਲੋ ਸਾਹਿਬ। ਪਰ ਮੈਂ ਇੱਕ ਗੱਲ ਕਰਨੀ ਚਾਹੂੰਗਾ, ਦੇਖੋ ਜਿਹੜੀ ਇਹ ਚਿੱਠੀ ਦਾ ਜ਼ਿਕਰ ਹੋਇਆ ਨਾ, ਇਹ ਸੁਭਾਵਿਕ ਗੱਲ ਹੈਗੀ ਹੈ, ਹਾਲਾਂਕਿ ਅਸੀਂ ਸਾਡੇ ਲਈ ਇੱਕ ਅੱਜ ਮੁੱਦੇ ਦਾ ਮੁੱਦਾ ਬਣ ਗਿਆ ਕਿ ਅਸੀਂ ਇਹਦੀ ਗੱਲ ਕਰ ਰਹੇ ਹਾਂ, ਕਿਉਂਕਿ ਅੱਜ ਕਰੰਟ ਮੁੱਦਾ ਇਹੀ ਹੈਗਾ ਕਿ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਦਿਨ ਹੈਗਾ 550 ਸਾਲਾ, ਉਸ ਲਈ ਬਹੁਤ ਟਾਈਮ ਘੱਟ ਹੋਣ ਕਰਕੇ ਇਸ ਟਾਈਮ ਦੇ ਉੱਤੇ ਉਹਨਾਂ ਦਾ ਚਿੱਠੀ ਲਿਖਣਾ ਸੁਭਾਵਿਕ ਹੈਗਾ, ਔਰ ਇਹ ਸਭ ਤੋਂ ਵੱਡੀ ਜਿਹੜੀ ਪ੍ਰਾਇਓਰਟੀ ਬਣੀ ਵੀ ਹੈਗੀ ਆ। ਔਰ ਦੂਜੀ ਗੱਲ ਮੈਂ ਇੱਕ ਹੋਰ ਕਰਨੀ ਚਾਹੂੰਗਾ ਕਿ ਗੁਰੂ ਨਾਨਕ ਦੇਵ ਜੀ ਦੇ ਬਾਰੇ ਜਿਹੜੀ ਸੋਚਣ ਵਾਲੀ ਗੱਲ ਇਹ ਹੈਗੀ ਆ, ਗੁਰੂ ਨਾਨਕ ਦੇਵ ਜੀ ਪੂਰੀ ਮਨੁੱਖਤਾ ਦੇ ਜਿਹੜੇ ਹੈਗੇ ਸੀ ਸਭ ਦੇ ਸਾਂਝੇ ਸੀ ਔਰ ਸਭ ਦੇ ਲਈ ਇੱਕ ਸੀ। ਇਹ ਨਹੀਂ ਹੈਗਾ ਕਿ ਅਸੀਂ ਇਹ ਗੱਲ ਕਰੀਏ ਕਿ ਗੁਰੂ ਨਾਨਕ ਦੇਵ ਜੀ ਲਈ ਹਿੰਦੂ ਜ਼ਿਆਦਾ ਦੂਰ ਹੈਗੇ ਆ ਜਾਂ ਸਿੱਖ ਜ਼ਿਆਦਾ ਨੇੜੇ ਹੈਗੇ ਆ। ਸੋ ਗੁਰੂ ਨਾਨਕ ਦੇਵ ਜੀ ਸਿਆਸਤ ਨਹੀਂ ਕਰਦੇ ਪਏ, ਗੁਰੂ ਨਾਨਕ ਸਾਹਿਬ ਦੇ ਫਲਸਫੇ ਤੇ ਸਿਆਸਤ ਚੱਲਦੀ ਹੁੰਦੀ ਤਾਂ ਚਰਚਾ ਕਰਨੀ ਨਾ ਪੈਂਦੀ ਧਾਰਨੀ ਸਾਹਿਬ? ਨਹੀਂ ਕਰਦੇ ਆ, ਬਹੁਤ ਸਾਰੇ ਲੋਕ ਕਰਦੇ ਆ, ਬਿਲਕੁਲ ਤੁਹਾਡੇ ਲਈ ਇਹ ਆਮ ਜੀ ਗੱਲ ਲੱਗਦੀ ਪਈ ਢਿੱਲੋ ਸਾਹਿਬ, ਇਹਨਾਂ ਲਈ ਬੜੀ ਆਮ ਜੀ ਗੱਲ, ਇਹਨਾਂ ਲਈ ਬੜੀ ਆਮ ਗੱਲ ਲੱਗਦੀ ਪਈ ਹੈ ਕਿ ਮੋਦੀ ਸਾਹਿਬ ਨੇ ਚਿੱਠੀ ਵਿੱਚ ਲਿਖਿਆ, ਤੁਹਾਡੇ ਲਈ ਆਮ ਹੈ ਗੱਲ ਇਹ? ਢਿੱਲੋ ਸਾਹਿਬ ਤੁਹਾਨੂੰ ਪੁੱਛ ਰਹੇ ਹਾਂ, ਦੇਖੋ ਮੈਂ ਤੁਸੀਂ ਕਹਿ ਰਹੇ ਹੋ ਨਾ ਮੋਦੀ ਸਾਹਿਬ ਬਦਲੇ ਨਹੀਂ, ਮੋਦੀ ਸਾਹਿਬ ਹੋਰ ਵੋਸੀਫਰਸਲੀ ਆਪਣਾ ਏਜੰਡਾ ਅੱਗੇ ਲੈ ਕੇ ਜਾ ਰਹੇ ਆ। ਬਣਨ ਸਾਰ ਹਾਲੇ ਸਹੁੰ ਨਹੀਂ ਸੀ ਖਾਧੀ, 3-language ਫਾਰਮੂਲਾ ਉਹਨਾਂ ਨੇ ਇੰਟਰੋਡਿਊਸ ਕਰਨ ਦੀ ਕੋਸ਼ਿਸ਼ ਕੀਤੀ ਜਿਹਦਾ ਬਹੁਤ ਸਟਰੋਂਗ ਰਿਐਕਸ਼ਨ ਹੋਇਆ ਸਾਊਥ ਇੰਡੀਆ ਤੋਂ, ਔਰ ਉਹਦੇ ਨਾਲ ਮੈਂ ਸਮਝਦਾ ਸਾਡੀਆਂ ਭਾਵਨਾਵਾਂ ਵੀ ਹਰਟ ਹੋਈਆਂ। ਅਸੀਂ ਪੰਜਾਬੀ ਲੈਂਗੁਏਜ ਨੂੰ ਪਿਆਰ ਕਰਦੇ ਹਾਂ, ਇਹ ਸਾਡੀ ਜ਼ਬਾਨ ਆ ਔਰ ਇਹ ਸਾਡਾ ਸਾਰਾ ਕੁਛ ਹੈ, ਔਰ ਉਸ ਤੋਂ ਇਲਾਵਾ ਇਹਨਾਂ ਨੇ ਵਨ ਨੇਸ਼ਨ
वन इलेक्शन की गल की है किसी पास उन्होंने अपना एजेंडा छड़िया नहीं बल्कि उन्होंने एजेंडे नूं ज़्यादा फोर्सफुली और ज़्यादा अपने एजेंडे दे अगे वधे और फास्टली अगे वधे और ए, और मैं समझदा अकाली दल नूं थ्री लैंग्वेज फार्मूले ते उही स्टैंड लेना चाहीदा सी जो डीएमके ने लिया और ये बदकिस्मती है साड़ी कि जिहड़ा सो कॉल्ड अकाली दल वो इस इशू ते एक भी लफज उन्होंने मूँह जबान चो नहीं कढ़िया किसी लैवल दे उत्ते कढ़ना चाहीदा ए या तो उपली कह देन कि उन्होंने पंजाबी जबान जिहड़ी है डिसओन कर दित्ती है या तो उन्होंने उपली डिकलेयर करना चाहीदा जिहड़े सो कॉल्ड अकाली लीडर आ कि असी तो पंजाबी जबान नूं डिसओन करता इस करके असी इस दे उत्ते कोई भी किसी किस्म का भी रिएक्शन नहीं देंदे। तानी साहब कोई जवाब देना चाहोगे? बिल्कुल देना चाहूँगा जी। देखो ये ढिल्लों साहब की आपकी सोच हैगी है। ढिल्लों साहब ने पहला भी एक वीडियो की गल की है कि $400 million उन्होंने कट्ठे हो गए एक ना वो सारे सोशल मीडिया से एक यह वायरल हो रही है एक बंदा एक कार दे विच जांदा जांदा एक स्टेटमेंटा दे रहा है। सो इन चीज़ों इस तरह जोड़ के गल कर देनी ਮੈਨੂੰ ਨਹੀਂ ਲੱਗਦਾ ਕੋਈ ਠੀਕ ਹੈਗਾ। ਜਿਹੜਾ ਥ੍ਰੀ ਲੈਂਗੁਏਜ ਫਾਰਮੂਲੇ ਵਾਲੀ ਗੱਲ ਕੀਤੀ ਹੈ ਕਿ ਅਕਾਲੀ ਦਲ ਨੂੰ ਇਤਰਾਜ਼ ਹੈ ਜਾਂ ਨਹੀਂ? ਅਕਾਲੀ ਦਲ ਨੂੰ ਬਿਲਕੁਲ ਇਤਰਾਜ਼ ਹੋਊਗਾ ਔਰ ਅਕਾਲੀ ਦਲ ਹਮੇਸ਼ਾ ਹੀ ਪੰਜਾਬੀ ਨੂੰ ਜਿਹੜਾ ਹੈਗਾ ਅਕਾਲੀ ਦਲ ਨੇ ਇਤਰਾਜ਼ ਜਤਾਇਆ ਅਕਾਲੀ ਦਲ ਨੇ ਇਤਰਾਜ਼ ਦਰਜ ਕਰਾਇਆ। ਮੈਂ ਦੱਸਦਾ ਜੀ ਪਿਛਲੇ ਦਿਨਾਂ ਦੇ ਵਿੱਚ ਹਾਲਾਤ ਹੀ ਕੁਝ ਇਸ ਤਰ੍ਹਾਂ ਦੇ ਸੀ। ਤਾਨੀ ਸਾਹਿਬ ਇੱਕ ਸਿੰਪਲ ਮੈਂ ਤਾਨੀ ਸਾਹਿਬ ਬੜਾ ਸਿੰਪਲ ਚੱਕਣ ਦੇ ਵਿੱਚ ਤਾਨੀ ਸਾਹਿਬ ਬੜਾ ਸਿੰਪਲ ਸਵਾਲ ਕਰਦਾ ਮੈਂ ਇਤਰਾਜ਼ ਜਤਾਇਆ ਜਾਂ ਨਹੀਂ ਜਤਾ ਸਕਦਾ? ਨਹੀਂ ਨਹੀਂ ਕੋਈ ਗੱਲ ਨਹੀਂ ਇਹਦੇ ਤੇ ਅਸੀਂ ਬੈਠ ਕੇ ਕਰਾਂਗੇ। ਹਾਂ ਹਾਂ ਰਸਮਨਜੀਤ ਸਿੰਘ ਕੀ ਕਹਿਣਾ ਚਾਹੁੰਦੇ? ਮੈਂ ਤੇ ਇਹ ਗੱਲ ਕਹਿ ਰਿਹਾ ਕਿ ਦੇਖੋ ਗੁਰੂ ਨਾਨਕ ਦੇਵ ਜੀ ਦੇ 550ਵੇਂ ਜਿਹੜੇ ਗੁਰਪੁਰਬ ਆ ਉਹਦੇ ਤੇ ਇੱਕ ਬਹੁਤ ਹੀ ਵੱਡੀ ਤਬਦੀਲੀ ਸਾਡੇ ਇਸ ਪਾਸੇ ਦੇ ਪੰਜਾਬ ਤੇ ਉਧਰ ਵਾਲੇ ਪੰਜਾਬ ਦੇ ਰਿਸ਼ਤਿਆਂ 'ਚ ਆਉਣ ਵਾਲੀ ਹੈਗੀ ਹੈ। इस गल का चंगी गल है कि इनिशिएटिव पाकिस्तान ने लिया वो उन्होंने क्रैडिट जो मर्जी तुसी कर लो उन्होंने मिलना ही मिलना साढ़े तो पहला सशोपंच पै गए रिएक्ट किया कि यह किमें आ यह होना नहीं जी उन्होंने कभी नहीं किया फिर वेख्या कि ये तो हो रहा ये तो सच सच्चाई आ फिर ये पिछे हो गए फिर इन्होंने उन्होंने नाल कोऑपरेट करना शुरू किया क्यों क्योंकि देखो साडा तो वाकया ही उत्थे जिहड़ा मेन धुरा जिहड़ा आ उह गुरु नानक देव जी दे जिहड़े उत्थे जन्म स्थान है उधर वंडिया पिया सी और उन्होंने ये इनिशिएटिव लैके जिहड़े साढ़े एक पुराने दुख दे एक किस्म दी जख्म सीगे एक पार्टीशन दे उन्हां ते बिल्कुल उन्हूं भुला के वैसे आम लोग तो बहुत देर पहले तुसीं मोदी साहब नूं क्रैडिट देना चाहुंदे हो किस गल दा? मोदी जी की मजबूरी आ ना करके देखण ते सही किने पुछना आ ये बॉर्डर स्टेट आ इहदे विच इक घट गिणती रही सी आ भुल्लर साहब इस वल जाओ मोदी साहब की मजबूरी आ कोई मजबूरी नहीं मोदी साहब की ये जिहड़ा इनिशिएटिव चल रहा सीगा डॉक्टर मनमोहन सिंह जदों प्राइम मिनिस्टर सी उतों स्टार्ट होया सी ठीक है उस बाद मोदी गवर्नमेंट ने सुषमा स्वराज ने इहनूं अगे इनिशिएटिव किया और कला यह कह देना मोदी साहब की मजबूरी मोदी साहब की की मजबूरी है लेकिन सिर्फ ये है कि वह हर कम्यूनिटी को अज अपने नाल लैके चलना चाहते हैं और उन्होंने भी उन्ने ही पाकिस्तान नाल लैके चलना चाहते नहीं मैं कि हर कम्यूनिटी जो हिंदुस्तान की है हर जिहड़ा तबका है उन्होंने नाल लैके चलना चाहते हैं और अज पंजाब दे विच सब तो जिहड़ा महत्वपूर्ण एक मामला हैगा एक यह है कि जिहड़ा कोरीडोर खुलना चाहिए और ਉਹਦੇ ਲਈ ਅਗਰ ਉਹਨਾਂ ਨੇ ਲੈਟਰ ਲਿਖੀ ਹੈ ਔਰ ਇਨੀਸ਼ੀਏਟ ਕੀਤਾ ਤਾਂ ਉਹ ਚ ਕੀ ਪ੍ਰੋਬਲਮ ਹੈ? ਇੱਕ ਛੋਟਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਵਾਂਗੇ ਵਿਕਰਮਜੀਤ ਤੋਂ ਸਵਾਲ ਕਰੂੰਗਾ ਜ਼ਰੂਰ ਕਿ ਲਾਂਗੇ ਜ਼ਰੀਏ ਗੱਲਬਾਤ ਦੀ ਟੇਬਲ ਤੇ ਪਹੁੰਚਿਆ ਜਾ ਸਕਦਾ ਹੈ ਜਾਂ ਨਹੀਂ ਜਾਂ ਲਾਂਗਾ ਜੇ ਦੂਰ ਬ੍ਰੇਕ ਤੋਂ ਵਾਪਸ ਆ ਕੇ ਪੁੱਛੂਗਾ ਜ਼ਰੂਰ। ਸਵਾਲ ਇੱਕ ਪੁੱਛ ਰਿਹਾ ਸਵਾਲ ਵੱਡਾ ਇਹ ਪੁੱਛ ਰਿਹਾ ਸੀ ਮੋਦੀ ਚਿੱਠੀ ਵਿੱਚ ਲਾਂਗੇ ਜ਼ਿਕਰ ਦੀ ਟਾਈਮਿੰਗ ਕਿਸ ਲਈ ਕਿੰਨੀ ਮਹੱਤਵਪੂਰਨ? ਵਿਕਰਮਜੀਤ ਸਿੰਘ ਮੈਂ ਇੱਕ ਸਵਾਲ ਛੱਡ ਕੇ ਗਿਆ ਸੀਗਾ ਜਦੋਂ ਡਾਕਟਰ ਲੋਹੇ ਗੱਲ ਕਹਿਣ ਕਿ ਮੋਦੀ ਸਾਹਿਬ ਆਪਣੇ ਏਜੰਡੇ ਤੇ ਕੁਝ ਕਦਮ ਅੱਗੇ ਵਧੇ ਹੈਗੇ ਪਿੱਛੇ ਨਹੀਂ ਹਟੇਗੇ ਇਹ ਸਭ ਦੇ ਵਿਚਾਲੇ ਕੀ ਇਹ ਸਵਾਲ ਪੁੱਛਣਾ ਲਾਜ਼ਮੀ ਹੈਗਾ ਕਿ ਮੋਦੀ ਸਾਹਿਬ ਦੇ ਇਸ ਜਿਹੜਾ ਚਿੱਠੀ ਵਿੱਚ ਜ਼ਿਕਰ ਕੀਤਾ ਗਿਆ ਹੈਗਾ ਉਹ ਗੱਲਬਾਤ ਦੀ ਟੇਬਲ ਤੱਕ ਪਹੁੰਚਿਆ ਜਾ ਸਕਦਾ ਇਸ ਜ਼ਰੀਏ ਨਹੀਂ? ਵਿਕਰਮ ਜੀ ਆਈ ਥਿੰਕ ਦੋਨੋਂ ਨੇਸ਼ਨਸ ਨੇ ਕੰਪਲਿਕੇਸ਼ਨਸ ਇੰਟਰੋਡਿਊਸ ਕਰਤੀਆਂ ਇਨਟੂ ਕਰਤਾਰਪੁਰ ਕੋਰੀਡੋਰ। ਸਭ ਤੋਂ ਵੱਡੀ ਕੰਪਲਿਕੇਸ਼ਨ ਇਹ ਆਈ ਹੈ ਕਿ ਪਾਕਿਸਤਾਨ ਨੇ ਆਪਣੀ ਡੈਲੀਗੇਸ਼ਨ ਇੰਡੀਆ ਭੇਜੀ, ਉਹਨਾਂ ਨੇ ਅੰਮ੍ਰਿਤਸਰ ਮੀਟਿੰਗ ਹੋਈ, ਇੰਡੀਆ ਨੇ ਵੀ ਕਿਹਾ ਫੋਰਨ ਮਿਨਿਸਟਰ ਇਹ ਰਵੀਸ਼ ਕੁਮਾਰ ਦੀ ਸਟੇਟਮੈਂਟ ਹੈ ਕਿ ਵੀ ਵਿਲ ਆਲਸੋ ਡੂ ਅ ਰੈਸੀਪ੍ਰੋਕਲ ਵਿਜ਼ਿਟ ਟੂ ਪਾਕਿਸਤਾਨ ਇਫ ਨੀਡ ਬੀ। ਠੀਕ ਹੈ, ਪਾਕਿਸਤਾਨ ਆ ਗਿਆ ਔਨ ਦੈਟ ਕੰਡੀਸ਼ਨ ਕਿ ਇੰਡੀਆ ਵੀ ਜਾਊਗਾ ਵਾਪਸ ਪਾਕਿਸਤਾਨ। ਇੰਡੀਆ ਨੇ ਰਿਫਿਊਜ਼ ਕਰਤਾ ਕਿ ਅਸੀਂ ਪਾਕਿਸਤਾਨ ਨਹੀਂ ਜਾਵਾਂਗੇ, ਅਸੀਂ ਜ਼ੀਰੋ ਲਾਈਨ 'ਤੇ ਟੈਕਨੀਕਲ ਲੈਵਲ ਮੀਟਿੰਗਸ ਕਰਾਂਗੇ। ਠੀਕ ਹੈ ਨਾ, ਹੁਣ ਤੁਸੀਂ ਅਗਰ ਜਿਹੜੀਆਂ ਕੰਪਲੀਕੇਸ਼ਨਸ ਨੇ ਕਰਤਾਰਪੁਰ ਕੋਰੀਡੋਰ ਵਿੱਚ, ਜਿਸ ਤਰ੍ਹਾਂ ਕਿੰਨੇ ਪਿਲਗ੍ਰਿਮਸ ਪਰ ਡੇ ਜਾਣਗੇ, ਪਾਸਪੋਰਟ 'ਤੇ ਜਾਣਗੇ, ਵੀਜ਼ਾ ਰਿਕੁਆਇਰਡ ਹੈਗਾ, ਪੂਰਾ ਦਿਨ ਖੁੱਲ੍ਹਾ ਰਹੇਗਾ ਨਹੀਂ ਖੁੱਲ੍ਹਾ ਰਹੇਗਾ, ਇਹ ਤੁਸੀਂ ਗੱਲਬਾਤ ਟੇਬਲ ਦੇ ਅਕਰੋਸ ਬੈਠ ਕੇ ਕਰੋਗੇ? ਆਫਟਰ ਆਲ ਅਸੀਂ ਪਾਕਿਸਤਾਨ ਜਾਣਾ, ਵੀ ਹੈਵ ਟੂ ਗੋ ਟੂ ਪਾਕਿਸਤਾਨ, ਪਾਕਿਸਤਾਨ ਤਾਂ ਨਹੀਂ ਆ ਰਿਹਾ ਇੰਡੀਆ, ਕੰਮ ਤਾਂ ਸਾਡਾ ਹੈ ਨਾ ਉਹਨਾਂ ਦੇ ਨਾਲ।
ਪੰਜਾਬੀ 'ਚ ਗੱਲ ਹੁੰਦੀ ਨਹੀਂ ਕਿ ਅਗਰ ਤੁਹਾਡਾ ਕੰਮ ਉਹਦੇ ਬੰਦੇ ਨਾਲ ਫਸਿਆ ਤਾਂ ਤੁਸੀਂ ਉਹਨੂੰ ਅਪਰੋਚ ਕਰਨਾ, ਉਹਨੇ ਤੁਹਾਡੇ ਆ ਕੇ ਮਿੰਨਤਾਂ ਨਹੀਂ ਕਰਨੀਆਂ, ਕੰਮ ਤਾਂ ਸਾਡਾ ਹੈ, ਸਾਡੇ ਬੰਦਿਆਂ ਨੇ ਉੱਥੇ ਜਾਣਾ। ਸੋ ਇੰਡੀਆ ਦੀ ਜਿਹੜੀ ਇਹ ਔਰ ਉਹ ਮੈਂ ਅਗੇਨ ਟਰੇਸ ਕਰਦਾ ਟੂ ਮੋਦੀ ਸਾਹਿਬ ਡੋਮੈਸਟਿਕ ਪੋਲੀਟੀਕਲ ਕੰਪਲਸ਼ਨਸ ਐਂਟੀ ਪਾਕਿਸਤਾਨ ਕਿ ਮੈਂ ਪਾਕਿਸਤਾਨ ਨਾਲ ਕੋਈ ਗੱਲਬਾਤ ਨਹੀਂ ਕਰਾਂਗਾ, ਮੈਂ ਕੋਈ ਉਹਨਾਂ ਨਾਲ ਰਫਤਾਰ। ਇੱਕ ਮਿੰਟ ਮੇਰੀ ਗੱਲ ਸੁਣੋ ਤੁਸੀਂ, ਆਈ ਹੈਵ ਨੋਟ ਇੰਟਰਫੇਅਰਡ ਇਨ ਯੂਅਰ, ਮੈਂ ਤੁਹਾਨੂੰ ਇੰਟਰਫੇਅਰ ਕੀਤਾ ਹੀ ਨਹੀਂ ਹੈਗਾ, ਤੁਸੀਂ ਤੇ ਉਹ ਘਬਰਾ ਗਏ। ਚਲੋ ਚਲੋ, ਮੈਂ ਕੋਈ ਬੁਲਾਇਆ ਨਹੀਂ, ਇੱਕ ਮਿੰਟ ਪਲੀਜ਼, ਗੱਲ ਪੂਰੀ ਕਰੋ, ਗੱਲ ਪੂਰੀ ਕਰੋ ਆਪਣੀ, ਫਟਾਫਟ। ਐਨੀਵੇ, ਸੋ ਫਰੋਮ ਮੋਦੀ ਸਾਹਿਬ ਸਾਈਡ ਦਿਸ ਐਟੀਟਿਊਡ ਆਫ ਨੋਟ ਵਾਂਟਿੰਗ ਟੂ ਗੋ ਟੂ ਪਾਕਿਸਤਾਨ, ਜਿਹੜੀ ਰੈਸੀਪ੍ਰੋਕਲ ਵਿਜ਼ਿਟ ਡਿਊ ਸੀ ਟੂ ਸੋਰਟ ਆਊਟ ਦੀ ਮੋਰ ਦੈਨ ਟੈਕਨੀਕਲ ਲੈਵਲ ਮੈਟਰਸ ਜਿਹੜੇ ਹੈਗੇ ਨੇ ਔਨ ਵੀਜ਼ਾ, ਨੰਬਰ ਆਫ ਪਿਲਗ੍ਰਮਸ, ਅਗਰ ਪਾਠ ਕਰ ਰਖਵਾਉਣਾ ਕਿਸੇ ਨੇ ਤਾਂ ਉਹ ਕਿਸ ਤਰ੍ਹਾਂ ਦੋ ਦਿਨ ਉੱਥੇ ਰਹਿ ਸਕਦਾ, ਰਾਤ ਰਹਿ ਸਕਦਾ, ਸੋ ਦੈਟ ਕੰਪਲੀਕੇਸ਼ਨ। ਪਾਕਿਸਤਾਨ ਨੇ ਆਪਣੀ ਸਾਈਡ ਤੋਂ ਜਿਹੜੀ ਕੰਪਲੀਕੇਸ਼ਨਸ ਇੰਟਰੋਡਿਊਸ ਕੀਤੀਆਂ ਨੇ ਕਿ ਤੁਸੀਂ ਪਾਸਪੋਰਟ 'ਤੇ ਹੀ ਆਓਗੇ, ਠੀਕ ਹੈ, ਉਹ ਇੰਡੀਆ ਵੀ ਮੰਨ ਗਿਆ, ਵਿੱਚ ਆਈ ਥਿੰਕ ਇਜ਼ ਅਗੇਨ ਰੋਂਗ ਫੋਰ ਦ ਪੀਪਲ ਆਫ ਪੰਜਾਬ। ਫਿਰ ਪਾਕਿਸਤਾਨ ਨੇ ਕਿਹਾ ਕਿ ਸਿਰਫ 500 ਪਿਲਗ੍ਰਮਸ ਪਰ ਡੇ, ਫਿਰ 9 to 5 ਓਨਲੀ ਡਿਊਰਿੰਗ ਦ ਡੇ, ਠੀਕ ਹੈ ਜੀ, ਫਿਰ ਹਫ਼ਤੇ ਵਿੱਚ ਕੁਛ ਦਿਨ ਹੀ ਖੁੱਲ੍ਹਾ ਰਹੇਗਾ। ਸੋ ਜਿਹੜੀ ਪਾਕਿਸਤਾਨ ਨੇ ਰਿਸਟ੍ਰਿਕਸ਼ਨਸ ਇੰਟਰੋਡਿਊਸ ਕਰੀਆਂ ਉਹ ਆਪਣੀ ਕੰਪਲੀਕੇਸ਼ਨਸ ਨੇ, ਔਰ ਮੈਂ ਦੇਖ ਰਿਹਾ ਕਿ ਪਾਕਿਸਤਾਨ ਵੀ ਆਪਣਾ ਸਟੈਂਡ ਕਰਤਾਰਪੁਰ ਸਾਹਿਬ 'ਤੇ ਕੁਛ ਹੱਦ ਤੱਕ ਹਾਰਡਨ ਔਰ ਰਿਜਿਡ ਕਰ ਰਿਹਾ, ਇਨ ਰਿਸਪੋਂਸ ਆਲਸੋ ਟੂ ਇੰਡੀਆ ਸਟੈਂਡਸ ਕਿ ਅਸੀਂ ਵੀ ਰਿਜਿਡਿਟੀ ਆਪਣੀ ਸ਼ੋਅ ਕਰ ਰਹੇ ਹਾਂ। ਸੋ ਇਹਦੇ ਵਿੱਚ ਜਿਹੜੀ ਮੈਨੂੰ ਇਹ ਫਿਕਰ ਹੈ ਕਿ ਦੋਨੋਂ ਸਾਈਡ ਆਪਣੇ ਆਪ ਨੂੰ ਜੀਓ ਪੋਲੀਟਿਕਸ ਵਿੱਚ ਇਨਵੋਲਵ ਕਰਕੇ, ਇਹ ਕਿਤੇ ਇਹ ਨਾ ਹੋਏ ਕਿ ਕਰਤਾਰਪੁਰ ਸਾਹਿਬ ਕੋਰੀਡੋਰ ਸਫਰਸ, ਕਿਉਂਕਿ ਇੱਕ ਸਵਾਲ ਮੇਰਾ ਹੋਰ ਹੈ ਵਿਕਰਮ ਜੀ, ਜਿਹੜਾ ਰਵੀਸ਼ ਕੁਮਾਰ ਨੇ ਇਹ ਗੱਲ ਦੱਸੀ ਹੈਗੀ ਹੈ ਕਿ ਪ੍ਰਧਾਨ ਮੰਤਰੀ ਚਾਹੁੰਦੇ ਆ ਕਿ ਸਾਰਾ ਸਾਲ ਲਾਂਘਾ ਖੁੱਲ੍ਹਾ ਰੱਖੇ, ਹਾਂਜੀ, ਇਹਦਾ ਪਾਕਿਸਤਾਨ ਚਿੱਠੀ ਜ਼ਰੀਏ ਜਵਾਬ ਦਊਗਾ ਜਾਂ ਮੀਟਿੰਗ ਜਦੋਂ ਹੋਊਗੀ ਉਦੋਂ ਜਵਾਬ ਦਿੱਤਾ? ਸੀ ਪਾਕਿਸਤਾਨ ਰਿਲਾਈਜ਼ਜ਼, ਪਾਕਿਸਤਾਨ ਯੂ ਸੀ, ਪਾਕਿਸਤਾਨ ਦੀ ਇਹ ਗੇਮ ਜੋ ਜੀਓ ਪੋਲੀਟੀਕਲ ਗੇਮ ਹੈ ਕਿ ਉਹ ਕਰਤਾਰਪੁਰ ਕੋਰੀਡੋਰ ਨੂੰ ਯੂਜ਼ ਕਰ ਰਹੇ ਨੇ, ਮੈਨੀਪੂਲੇਟ ਕਰ ਰਹੇ ਨੇ ਕਿ ਇਹ ਕਰਤਾਰਪੁਰ ਕੋਰੀਡੋਰ ਦੇ ਨਾਲ ਜਿਹੜੇ ਉਹ ਕੰਸੈਸ਼ਨ ਦੇਣਗੇ ਉਹ ਇੰਡੀਆ ਮੰਨ ਜਾਏ ਕਿ ਅਸੀਂ ਕੋਈ ਟਾਕਸ ਜਾਂ ਡਾਇਲੋਗ ਸ਼ੁਰੂ ਕਰੀਏ। ਇੰਡੀਆ ਕਹਿੰਦੇ ਅਸੀਂ ਕਰਤਾਰਪੁਰ ਸਾਹਿਬ ਨੂੰ ਟਾਕਸ ਨਾਲ ਬਿਲਕੁਲ ਨਹੀਂ ਜੋੜਨ ਦੇਣਗੇ, ਠੀਕ ਹੈ, ਇਟ ਇਜ਼ ਇੰਡੀਪੈਂਡੈਂਟ ਆਫ ਟਾਕਸ, ਬਹੁਤ ਇੰਪੋਰਟੈਂਟ ਹੈ, ਇਹ ਬਹੁਤ ਮਾੜਾ। ਹਰਜੀਤ ਸਿੰਘ ਭੁੱਲਰ, ਕੀ ਲਾਂਘਾ ਗੱਲਬਾਤ ਦਾ ਜ਼ਰੀਆ ਨਹੀਂ ਬਣ ਸਕਦਾ? ਨਹੀਂ, ਬਿਲਕੁਲ ਨਹੀਂ, ਮੈਂ ਤਾਂ ਇਸ ਗੱਲ 'ਤੇ ਸਿੱਧਾ ਸਪਸ਼ਟ ਕਹਿੰਦਾ ਔਰ ਸਰਕਾਰ ਨੇ ਵੀ ਇਸ ਬੜਾ ਸਪਸ਼ਟ ਕਰਤਾ ਪਿਛਲੀ ਵਾਰ ਵੀ, ਲਾਂਘੇ ਦਾ ਇੱਕ ਸੈਪਰੇਟ ਇਸ਼ੂ ਹੈ, ਜਿਹੜੀ ਬਾਕੀ ਟਾਕਸ ਨੇ ਉਹ ਸੈਪਰੇਟ ਇਸ਼ੂ ਹੈ, ਅਸੀਂ ਦੋਨਾਂ ਚੀਜ਼ਾਂ ਨੂੰ ਪੈਰਲ ਲੈ ਕੇ ਨਹੀਂ ਚੱਲ ਸਕਦੇ। ਲਾਂਘੇ ਦੇ ਵਿੱਚ ਬੜੇ ਸਾਰੇ ਕੁਐਸਚਨ ਨੇ ਕਿ ਪਾਕਿਸਤਾਨ ਦੀ ਜਿਹੜੀ ਇੰਟਰਫੇਰੈਂਸ ਵਿੱਚ ਕਿੰਨੀ ਰਹੇਗੀ, ਉਸ ਤੋਂ ਬਾਅਦ ਦੇ ਵਿੱਚ ਜਿਹੜੇ ਸਾਡੇ ਇੱਥੋਂ ਦੇ ਲੋਕ ਜਾਣਗੇ ਉਹਨਾਂ ਦਾ ਕਿਹੋ ਜਿਹਾ ਉੱਥੇ ਬਿਹੇਵੀਅਰ ਰਹੇਗਾ, ਉਹਨਾਂ ਦਾ ਕਿਹੋ ਜਿਹਾ ਉਹਨਾਂ ਨੂੰ ਗਾਈਡ ਕੀਤਾ ਜਾਏਗਾ, ਕੱਲ੍ਹ ਨੂੰ ਕੋਈ ਐਸੀਆਂ ਚੀਜ਼ਾਂ ਨਾ ਹੋਣ ਵੀ ਜਿਹਦੇ ਨਾਲ ਪੰਜਾਬ ਜਿਹੜਾ ਹੈਗਾ ਫਿਰ ਜਿਹੜਾ ਉਸੇ ਕਾਲੇ ਦੇ ਨਾਲ ਚਲਾ ਜਾਵੇ। ਦੇਖੋ, ਕਹਿਣਾ ਬੜਾ ਈਜ਼ੀ ਹੈ ਕਿ ਜੀ ਗੱਲ ਕਿਉਂ ਨਹੀਂ ਕਰਦੇ ਹੈਗੇ, ਜਿਹੜੀ ਚਿੱਠੀ ਲਿਖੀ ਹੈ ਹੁਣ ਨਵੀਂ ਸਰਕਾਰ ਬਣੀ ਹੈ ਵਿੱਚ 3 ਮਹੀਨੇ ਦੇ ਦਾੜੀ ਜਿਹੜੀ ਗੱਲ ਤੁਸੀਂ ਕਹੀ ਨਾ ਵਿੱਚ, ਨਹੀਂ ਨਹੀਂ ਭੁੱਲਰ ਸਾਹਿਬ, ਇਹ ਗੱਲ ਬੜੀ ਪੁਆਇੰਟ ਆਊਟ ਕਰਨ ਵਾਲੀ ਹੈ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਉਹਨਾਂ ਦਿਨਾਂ ਵਿੱਚ ਵਾਪਸ ਨਾ ਚੱਲ ਜਾਵੇ। ਭੁੱਲਰ ਸਾਹਿਬ, ਤੁਹਾਡੇ ਮੰਤਰੀ ਸਾਹਿਬ ਜਦੋਂ ਇਹ 26 ਨਵੰਬਰ ਨੂੰ ਉੱਥੇ ਨੀਂਹ ਪੱਥਰ ਰੱਖਿਆ ਜਾਂਦਾ ਉਦੋਂ ਕਹਿੰਦੇ ਆ ਕਿ ਇਹੋ ਜਿਹਾ ਅਸੀਂ ਸਿਕਿਉਰਿਟੀ ਬੰਦੋਬਸਤ ਕਰਾਂਗੇ, ਇਹੋ ਜਿਹਾ ਸਭ ਕੁਝ ਕਰਾਂਗੇ, ਕਿਸੇ ਨੂੰ ਕੋਈ ਤਕਲੀਫ ਨਹੀਂ ਆਊਗੀ, ਤੁਹਾਨੂੰ ਕਿਉਂ ਡਰ ਲੱਗਦਾ ਪਿਆ? ਅਸੀਂ ਜਾਣਾ ਉਧਰੋਂ, ਇਸ ਕਰਕੇ ਲੱਗਦਾ ਹੈ ਕਿ ਜਿੱਦਣ ਕੋਰੀਡੋਰ ਦੀ ਗੱਲ ਸਟਾਰਟ ਹੋਈ ਸਭ ਤੋਂ ਪਹਿਲਾਂ ਉੱਥੇ ਖਾਲਿਸਤਾਨ ਦਾ ਦਫ਼ਤਰ ਖੋਲ ਦਿੱਤਾ ਗਿਆ। ਡਰ ਇਸ ਕਰਕੇ ਲੱਗਦਾ ਹੈ ਵੀ ਉਸ ਕਮੇਟੀ ਦੇ ਖਾਲਿਸਤਾਨ ਹੀ ਵੜੇ ਗਏ, ਇਸ ਕਰਕੇ ਡਰ ਲੱਗਦਾ ਹੈ, ਇਸ ਕਰਕੇ ਸਾਨੂੰ ਓਬਜੈਕਸ਼ਨ ਸੀ, ਤਾਂ ਕਰਕੇ ਅਸੀਂ ਮੀਟਿੰਗਾਂ 'ਚ ਨਹੀਂ ਗਏ। ਔਰ ਮੈਂ ਖਾਲਿਸਤਾਨ ਤੇ ਇਤਰਾਜ਼ ਹੈ, ਬਿਲਕੁਲ ਇਤਰਾਜ਼ ਹੈ, ਖਾਲਿਸਤਾਨ ਤੇ ਇਤਰਾਜ਼ ਨਹੀਂ ਹੋਏਗਾ। ਸਾਹਿਬ, ਤਾਰੀ ਸਾਹਿਬ, ਤੁਹਾਨੂੰ ਵੀ ਖਾਲਿਸਤਾਨ ਤੇ ਇਤਰਾਜ਼ ਹੈ? ਬਿਲਕੁਲ ਇਤਰਾਜ਼ ਹੈ, ਕੀ ਇਤਰਾਜ਼ ਹੈ? ਦੇਖੋ, ਜਿਹੜੀ ਗੱਲ ਇਹ ਹੈਗੀ ਆ ਨਾ, ਇਹ ਇਤਰਾਜ ਦੀ ਤੁਹਾਨੂੰ ਗੱਲ ਦੱਸਦਾ। ਮੈਂ ਢਿੱਲੋਂ ਸਾਹਿਬ ਦੀ ਜਿਹੜੀ ਪਹਿਲੀ ਗੱਲ ਵੀ ਕੀਤੀ ਸੀ ਨਾ, ਉਹ ਵਾਇਰਲ ਵੀਡੀਓ ਵਾਲੀ, ਉਹਦੇ ਵਿੱਚ ਵੀ ਇਹ ਉਹ ਬੰਦਾ ਜਿਹੜਾ ਬੋਲ ਰਿਹਾ ਨਾ, ਉਹ ਇਹ ਗੱਲ ਕਹਿ ਰਿਹਾ ਕਿ ਤੁਸੀਂ ਖਾਲਿਸਤਾਨ ਬਣਾਓ, ਇਹ ਤਾਂ $400 million ਅਸੀਂ ਭੇਜਿਆ ਹੈਗਾ, ਅਸੀਂ ਤਾਂ $lakhs million ਜਿਹੜਾ ਹੈਗਾ ਭੇਜ ਦਾਂਗੇ। ਸੋ ਇਹ ਜਿਹੜੀਆਂ ਹੈਗੀਆਂ ਬਾਹਰ ਦੀਆਂ ਜਿਹੜੀਆਂ ਤਾਕਤਾਂ ਹਿੰਦੁਸਤਾਨ ਨੂੰ, ਅਸੀਂ ਵੀ ਹਿੰਦੁਸਤਾਨ ਦਾ ਇੱਕ ਪਾਰਟ ਹੈਗੇ ਹਾਂ, ਔਰ ਇੱਕ ਇਹ ਤਾਂ ਦੇਖੋ ਖਾਲਿਸਤਾਨ ਵਾਲੀ ਜਿਹੜੀ ਮੰਗ ਹੈਗੀ ਆ, ਤੁਸੀਂ ਪਿੱਛੇ ਜਿਹੜੇ ਖਾਲਿਸਤਾਨ ਨੂੰ ਬਣਾਉਣ ਵਾਲੇ ਪਹਿਲਾਂ ਇਹ ਇਸ ਤਰ੍ਹਾਂ ਦੀਆਂ ਗੁਗਲੀਆਂ ਫੈਂਕਦੇ ਸੀ, ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਪਿੱਛੇ ਹਟ ਚੁੱਕੇ ਆ। ਸੋ ਇਹ ਸ਼ਰਾਰਤੀ ਚਾਲਾਂ ਜਿਹੜੀਆਂ ਹੈਗੀਆਂ ਉਹਦੇ ਨਾਲ ਇਹ ਨਹੀਂ ਹੈਗਾ ਕਿ ਅਸੀਂ ਇਹ ਉਹਦੇ ਵਿੱਚ ਹੱਕ ਦੇ ਵਿੱਚ ਹੈਗੇ ਆ ਕਿ ਦੇਸ਼ ਟੁੱਟੇ। ਸ਼੍ਰੋਮਣੀ ਅਕਾਲੀ ਦਲ ਖਾਲਿਸਤਾਨ ਦੇ ਏਜੰਡੇ ਤੋਂ ਆਪਣੇ ਆਪ ਨੂੰ ਪਾਸੇ ਰੱਖਦਾ ਹੈ? ਨਹੀਂ, ਖਾਲਿਸਤਾਨ ਦੇ ਸਦਾ ਹੀ, ਕਦੇ ਖਾਲਿਸਤਾਨ ਦੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਨੁਮਾਇੰਦਾ ਖਾਲਿਸਤਾਨ ਦੇ ਏਜੰਡੇ ਦੇ ਹੱਕ ਵਿੱਚ ਨਹੀਂ? ਬਿਲਕੁਲ, ਕਦੇ ਸ਼੍ਰੋਮਣੀ ਅਕਾਲੀ ਦਲ ਨੇ ਖਾਲਿਸਤਾਨ ਕਦੇ ਵੀ ਖਾਲਿਸਤਾਨ ਦੇ ਹੱਕ ਵਿੱਚ ਨਾਰਾ ਨਹੀਂ ਲਗਾਇਆ, ਬਿਲਕੁਲ ਕਦੇ ਕੋਈ ਖਾਲਿਸਤਾਨ ਦੇ। ਹਾਂ, ਜਿਹੜੀਆਂ ਪੰਜਾਬ ਦੀਆਂ ਮੰਗਾਂ ਹੈਗੀਆਂ
ਜਿਹੜੀਆਂ ਪੰਜਾਬ ਦੀਆਂ ਜ਼ਰੂਰਤਾਂ ਹੈਗੀਆਂ ਉਹਦੀ ਗੱਲ ਹਮੇਸ਼ਾ ਅਕਾਲੀ ਦਲ ਨੇ ਕੀਤੀ ਹੈ। ਥੋੜ੍ਹੀ ਜਿਹੀ ਮੈਨੂੰ ਭੁੱਲਰ ਸਾਹਿਬ ਦੀ ਗੱਲ ਦੇ ਵਿੱਚ ਐਡ ਕਰ ਲੈਣ ਦਿਓ। ਭੁੱਲਰ ਸਾਹਿਬ ਨੇ ਬਿਲਕੁਲ ਗੱਲ ਸਹੀ ਕੀਤੀ ਹੈਗੀ ਆ, ਜਦੋਂ ਇਹ ਕਰਤਾਰਪੁਰ ਕੋਰੀਡੋਰ ਦੀ ਸਟਾਰਟ ਹੋਇਆ ਇਹ ਪਹਿਲਾਂ ਹੀ ਬਹੁਤ ਹੀ ਗਿਣੀ ਮਿੱਥੀ ਸੋਚੀ ਸਮਝੀ ਚਾਲ ਦੇ ਤਹਿਤ ਹੋਇਆ, ਔਰ ਇਹ ਜਦੋਂ ਸਾਰਾ ਕੁਝ ਸਟਾਰਟ ਹੋ ਗਿਆ, ਸਟਾਰਟ ਹੋਣ ਤੇ ਬਾਅਦ ਜਿਹੜਾ ਉੱਥੇ ਦੇ ਫੋਰਨ ਮਿਨਿਸਟਰ ਨੇ ਉੱਥੇ ਦੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਇਮਰਾਨ ਨੇ ਇੱਕ ਐਸੀ ਗੁਗਲੀ ਡਾਲੀ ਜਿਸ ਵਿੱਚ ਕਹਿੰਦਾ ਮੋਦੀ ਸਾਹਿਬ ਔਰ ਸਾਰੇ ਫਸ ਕੇ ਰਹਿ ਗਏ। ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਸੋਚਣਾ ਪਊਗਾ। ਡਟੇ ਲੋ ਜਿਹੜੀ ਗੱਲਾਂ ਇਹ ਕਹਿ ਰਹੇ ਹੈਗੇ ਆ, ਮੈਨੂੰ ਲੱਗਦਾ ਕਿ ਜਿਹੜੀਆਂ ਚਿੱਠੀਆਂ ਦੀ ਤੁਸੀਂ ਜ਼ਿਕਰ ਕਰ ਰਹੇ ਹੋ ਚਿੱਠੀਆਂ ਵਿੱਚ ਗੱਲ ਹੋ ਰਹੀ ਆ, ਮੇਰਾ ਸਵਾਲ ਹੈਗਾ ਕਿ ਜਿਹੜਾ ਆਹ ਵਾਲਾ ਏਜੰਡਾ ਹੈਗਾ ਇਸ ਏਜੰਡੇ ਦੇ ਨਾਲ ਲਾਂਘੇ ਦੇ ਰਾਹਾਂ ਵਿੱਚ ਰੋੜਾ ਨਹੀਂ। ਮੈਂ ਇਹਨਾਂ ਨੂੰ ਪਹਿਲਾਂ ਇੱਕ ਖਾਲਿਸਤਾਨ 'ਤੇ ਗੱਲ ਕਰਨੀ ਚਾਹੁੰਦਾ, ਭੁੱਲਰ ਸਾਹਿਬ ਨਾਲ ਖਾਸ ਤੌਰ 'ਤੇ। ਖਾਲਿਸਤਾਨ ਕੀ ਚੀਜ਼ ਆ? ਖਾਲਿਸਤਾਨ ਡਿਫੈਂਸ ਮੈਕਨਿਜ਼ਮ ਆ। ਜੇ ਤੁਸੀਂ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਹੋ, ਆਈ ਐਮ 100% ਫੋਰ ਖਾਲਿਸਤਾਨ। ਆਈ ਵਿਲ ਨੈਵਰ ਐਵਰ ਬੀ ਏ ਪਾਰਟ ਆਫ ਹਿੰਦੂ ਰਾਸ਼ਟਰ। ਹਿੰਦੂ ਰਾਸ਼ਟਰ ਹੈਲਪ ਵਿਦ ਮੀ। ਸੋ ਇਸ ਕਰਕੇ ਪਹਿਲਾਂ ਆਪਣੀ ਪਰਦਾ ਸਾਫ਼ ਕਰੋ। ਜਿਹੜਾ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਡਟੇ ਲੋ, ਡਟੇ ਲੋ ਹਿੰਦੂ ਰਾਸ਼ਟਰ ਤੁਸੀਂ ਗੱਲ ਕਹਿ ਰਹੇ ਹੋ। ਹਾਂ ਹਾਂ, ਜਿਹੜਾ ਬੀਜੇਪੀ ਸੁਣ ਤਾਂ ਲੋ, ਡਟੇ ਲੋ ਸਵਾਲ ਸੁਣ ਲੋ। ਜਿਹੜੇ ਹਿੰਦੂ ਰਾਸ਼ਟਰ ਦੀ ਗੱਲ ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਹਿੰਦੂ ਰਾਸ਼ਟਰ ਦੀ ਗੱਲ ਕਰਦੀ ਹੈ 100%, ਇੱਕ ਮਿੰਟ, ਉਸ ਤੋਂ ਪਹਿਲਾਂ ਕੀ ਡਾਕਟਰ ਢਿੱਲੋਂ ਖਾਲਿਸਤਾਨ ਦੇ ਹੱਕ ਵਿੱਚ ਨਹੀਂ ਸੀ? ਨਹੀਂ, ਮੈਂ ਤਾਂ ਮੇਰਾ ਡਿਫਰੈਂਟ ਪੁਆਇੰਟ ਆਫ ਵਿਊ ਹੈ। ਨਹੀਂ ਨਹੀਂ, ਮੇਰਾ ਸਵਾਲ ਤੁਸੀਂ ਕਹਿ ਰਹੇ, ਤੁਸੀਂ ਕਹਿ ਰਹੇ ਇੰਡੀਆ ਸਵਾਲ ਤਾਂ ਸੁਣੋ, ਸੁਣੋ, ਤੁਸੀਂ ਕਿਹਾ ਕਿ ਜੇ ਹਿੰਦੂ ਰਾਸ਼ਟਰ ਦੀ ਗੱਲ ਕਰਨਗੇ ਤਾਂ ਮੈਂ ਖਾਲਿਸਤਾਨ ਦੇ ਹੱਕ ਵਿੱਚ। ਨਹੀਂ, ਦੂਸਰੀ ਗੱਲ, ਹਿੰਦੂ ਰਾਸ਼ਟਰ ਦੀ ਗੱਲ ਕਦੋਂ ਸ਼ੁਰੂ ਹੋਈ ਤੇ ਖਾਲਿਸਤਾਨ ਦੀ ਗੱਲ ਕਦੋਂ ਸ਼ੁਰੂ ਹੋਈ? ਸੁਣ ਲਓ ਨਾ, ਜਿਹੜਾ ਖਾਲਿਸਤਾਨ ਹੈ ਇੱਕ ਤਾਂ ਹੈ ਡਿਫੈਂਸ ਮੈਕੈਨਿਜ਼ਮ, ਵੀ ਜੇ ਤੁਸੀਂ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਹੋ ਤਾਂ ਖਾਲਿਸਤਾਨ ਲੈਜੀਟੀਮੇਸੀ ਹੈਗੀ ਆ, ਦੇ ਹੈਵ ਟੂ ਆਸਕ ਫੋਰ ਦੈਟ। ਦੂਸਰੀ ਇੰਪੋਰਟੈਂਟ ਚੀਜ਼ ਆ ਵੀ ਦਿਸ ਇੰਡੀਆ ਇਜ਼ ਏ ਕੰਪੋਜ਼ਿਟ ਆਫ ਸੋ ਮੈਨੀ ਨੇਸ਼ਨਸ, ਸਿਮਰਨਜੀਤ ਸਿੰਘ ਮਾਨ ਦੇ ਜਿਹੜਾ ਅਕਾਲੀ ਦਲ ਅੰਮ੍ਰਿਤਸਰ ਆ ਉਹਦਾ ਤੁਸੀਂ ਜਿਹੜਾ ਪੈਡ ਲੈਟਰ ਐਡ ਦੇਖੋ ਉਹਦੇ ਤੇ ਕੀ ਲਿਖਿਆ, ਉਹਨਾਂ ਲਿਖਿਆ ਨਾ ਹਿੰਦੂ ਨਾ ਮੁਸਲਮਾਨ, ਸਾਨੂੰ ਚਾਹੀਦਾ ਖਾਲਿਸਤਾਨ। ਔਰ ਹਰ ਜਗ੍ਹਾ ਦੇ ਉੱਤੇ ਖੁੱਲ ਕੇ ਨਾਰੇ ਲਾਉਂਦੇ ਆ, ਝੰਡੇ ਚਲਾਉਂਦੇ ਆ, ਹੈ ਉਹਨਾਂ ਤੇ, ਔਰ ਨਾਲ ਚੋਣਾਂ ਵੀ ਲੜਦੇ ਆ ਹਰ ਵਾਰੀ, ਹੁਣ ਵੀ ਚੋਣ ਲੜੀ ਸੰਗਰੂਰ ਤੋਂ, ਉਹਨਾਂ ਨੂੰ ਤਾਂ ਕੁਛ ਨਹੀਂ, ਉਹ ਦੇਸ਼ ਨੂੰ ਖਤਰਾ ਹੋਇਆ ਜਾਂ ਕੋਈ ਸਿੱਖੀ ਉੱਥੇ ਕੋਈ ਖਾਲਿਸਤਾਨ, ਇਹਦੇ ਕਰਕੇ ਪੰਜਾਬ ਵਿੱਚ ਦੁਬਾਰਾ ਵੋਟਾਂ ਆ ਗਈਆਂ ਉਹਨਾਂ ਨੂੰ, ਇਹ ਗੱਲ ਨਹੀਂ ਹੈਗੀ। ਜੇ ਤੁਹਾਨੂੰ ਸਿੱਖਾਂ ਦੇ ਉੱਤੇ ਜਾਂ ਪੰਜਾਬੀਆਂ ਦੇ ਉੱਤੇ ਭਰੋਸਾ, ਫਿਰ ਇਹ ਗੱਲ ਉੱਠਣੀ ਨਹੀਂ ਚਾਹੀਦੀ ਕਿ ਪਾਕਿਸਤਾਨ ਕਰ ਦੂਗਾ, ਫਲਾਨਾ ਉੱਥੇ ਦਫ਼ਤਰ ਖੋਲ੍ਹ ਕੇ ਕਰ ਦੂਗਾ, ਅਸੀਂ ਨਹੀਂ ਟੁੱਟਣ ਦਿਆਂਗੇ। ਜਿੰਨਾ ਰੌਲਾ ਪਾਓਗੇ ਤੁਸੀਂ ਵੀ ਅਸੀਂ ਨਹੀਂ ਟੁੱਟਣ ਦਿਆਂਗੇ, ਉਨਾ ਹੀ ਟੁੱਟੂਗਾ। ਤੁਸੀਂ ਲੋਕਾਂ ਦੇ ਚੰਗੇ ਕੰਮ ਕਰੋ, ਬਿਲਕੁਲ ਚੰਗੇ ਕੰਮ ਕਰੋ, ਭਰੋਸਾ ਲਓ। ਕੌਣ ਤੁਹਾਡਾ ਬੰਦਾ, ਕਿਹੜਾ ਸਿੱਖ, ਕਿਹੜੀ ਸਿੱਖ ਦੀ ਲਾਇਲਟੀ ਤੁਹਾਨੂੰ ਖਰਵਾ ਆ ਭਈ? ਹੁਣ ਪਲੀਜ਼ ਪਲੀਜ਼, ਮੈਂ ਆਉਂਗਾ ਤੁਹਾਡੇ ਕੋਲ ਵਿਕਰਮਜੀਤ, ਇਹ ਖਾਲਿਸਤਾਨ ਵਾਲਾ ਜਿਹੜਾ ਏਜੰਡਾ ਕਮਾ, ਇਹਨੂੰ ਪ੍ਰੋਪੇਗੰਡਾ ਕਮਾ, ਕੀ ਕਮਾ ਵਿਕਰਮਜੀਤ ਸਿੰਘ ਇਸ ਪੂਰੇ ਮਾਮਲੇ ਦੇ ਵਿੱਚ ਲਿਆਂਦਾ ਜਾ? ਆਈ ਥਿੰਕ ਫਰਸਟਲੀ ਵੀ ਮਸਟ ਗੈਟ ਡਾਊਨ ਟੂ ਦ ਪ੍ਰਿੰਸੀਪਲ। ਦ ਪ੍ਰਿੰਸੀਪਲ ਇਜ਼ ਦੈਟ ਇਫ ਖਾਲਿਸਤਾਨ ਨੂੰ ਕੰਡੈਮ ਕਰਨਾ ਐਜ਼ ਅ ਫਾਰਮ ਆਫ ਟੈਰਰਿਜ਼ਮ ਔਰ ਇਟਸ ਆਰਮਡ ਵਾਇਲੈਂਸ ਅਗੇਂਸਟ ਇੰਡੀਅਨ ਸਟੇਟ, ਦੈਨ ਦੋਜ਼ ਪੀਪਲ ਅਗੇਂਸਟ ਖਾਲਿਸਤਾਨ ਮਸਟ ਆਲਸੋ ਕੰਡੈਮ ਹਿੰਦੁੱਤਵਾ ਐਂਡ ਟਾਕ ਆਫ ਹਿੰਦੂ ਰਾਸ਼ਟਰ, ਬਿਕੋਜ਼ ਇਟ ਇਜ਼ ਆਲਸੋ ਸੀਨ ਐਜ਼ ਡਿਵਾਈਸਿਵ ਫੋਰ ਇੰਡੀਆ ਐਜ਼ ਖਾਲਿਸਤਾਨ ਵਿਲ ਬੀ। ਓਕੇ, ਦੈਟ ਇਜ਼ ਸ਼ੁੱਡ ਬੀ ਸੈਟਲਡ। ਦੂਜੀ ਗੱਲ ਜਿਹੜੀ ਖਾਲਿਸਤਾਨ ਦੀ ਗੱਲ ਕੀਤੀ ਹੈ ਐਜ਼ ਆਰਮ ਟੈਰਰਿਸਟ ਇਨ ਪਾਕਿਸਤਾਨ, ਔਰ ਉਹ ਬਿਲਕੁਲ ਗੱਲ ਸਹੀ ਹੈ ਕਿ ਖਾਲਿਸਤਾਨ ਦੇ ਟੈਰਰਿਸਟ ਨੇ ਹੂ ਰਿਜ਼ੋਰਟਡ ਟੂ ਵਾਇਲੈਂਸ ਇਨ ਪੰਜਾਬ ਆਰ ਸਟਿਲ ਸਿਟਿੰਗ ਇਨ ਪਾਕਿਸਤਾਨ, ਦੇ ਆਰ ਔਨ ਵੀਡੀਓ ਓਪਨਲੀ ਥਰੈਟਨਿੰਗ ਇੰਡੀਆ, ਦੇ ਆਰ ਹੋਲਡਿੰਗ AK-47 ਰਾਈਫਲਸ ਇਨ ਦਰ ਹੈਂਡ, ਦੇ ਆਰ ਫਰੈਂਡਸ ਆਫ ਲਸ਼ਕਰ ਏ ਤੋਇਬਾ, ਦੇ ਆਰ ਫਰੈਂਡਸ ਆਫ ਹਫੀਜ਼ ਸਾਇਦ, ਓਪਨਲੀ ਦੇ ਡੈਮੋਨਸਟ੍ਰੇਟਡ। ਗੁਰਪਤਵੰਤ ਸਿੰਘ ਜਿਹੜਾ 2020 ਵਾਲਾ ਬੰਦਾ ਹੈ ਉਹ ਵੀ ਕੈਂਪੇਨ ਕਰ ਰਿਹਾ। ਸੋ ਦੇਰ ਇਜ਼ ਅ ਡੇਂਜਰ ਕਿ ਜਿਹੜੇ ਸਾਡੇ ਪਿਲਗ੍ਰਮਸ ਜਾਣਗੇ ਦੇ ਵਿਲ ਬੀ ਕਮ ਅੰਡਰ ਸਮ ਕਾਇੰਡ ਆਫ ਇਨਫਲੂਐਂਸ ਆਫ ਦੀ ਖਾਲਿਸਤਾਨੀ ਫੋਰਸਿਸ, ਬਟ ਦੈਟ ਇਜ਼ ਅ ਸਮਾਲ ਡੇਂਜਰ ਔਰ ਵਾਟ ਆਈ ਸੇ ਇਨਸਿਗਨੀਫਿਕੈਂਟ ਡੇਂਜਰ, ਔਰ ਉਹਦੀ ਐਗਜ਼ੈਜਰੇਟ ਕੀਤਾ ਜਾ ਰਿਹਾ ਪੋਲੀਟੀਕਲੀ ਇਨ ਇੰਡੀਆ, ਕਿਉਂਕਿ ਇਹਨਾਂ ਨੂੰ ਗੱਲ ਪੱਛ ਨਹੀਂ ਰਹੀ ਕਿ ਨਵਜੋਤ ਸਿੱਧੂ ਵਾਜ਼ ਦੀ ਕੈਟਲਿਸਟ ਆਫ ਦੀ ਕਰਤਾਰਪੁਰ ਕੋਰੀਡੋਰ। ਠੀਕ ਹੈ ਨਾ, ਇਹਨਾਂ ਨੂੰ ਇਹ ਗੱਲ ਬਿਲਕੁਲ ਨਹੀਂ ਪੱਛ ਰਹੀ। ਚਾਹੇ ਅਮਰਿੰਦਰ ਸਿੰਘ ਲੈ ਲਓ, ਜਾਂ ਮੇਰੀ ਗੱਲ ਸੁਣ ਲਓ, ਜਾਂ ਅਮਰਿੰਦਰ ਸਿੰਘ ਲੈ ਲਓ, ਜਾਂ ਤੁਸੀਂ ਬਾਦਲ ਮੋਦੀ ਲੈ ਲਓ, ਇਹਨਾਂ ਨੇ ਬਿਲਕੁਲ ISI ਕੌਨਸਪਰੇਸੀ ਬਣਾਤੀ ਸੀ ਕਰਤਾਰਪੁਰ ਕੋਰੀਡੋਰ। ਤੁਸੀਂ ਬੀਜੇਪੀ ਲੀਡਰਸ ਦੀ ਸਟੇਟਮੈਂਟਸ ਦੇਖ ਲਓ। ਆਰਪੀ ਸਿੰਘ ਨੇ ਕੀ ਕਿਹਾ ਸੀ, ਖਾਲਿਸ ਕਰਤਾਰਪੁਰ ਕੈਨ ਬੀ ਏ ਕੋਰੀਡੋਰ ਆਫ ਟੈਰਰ, ਉਹਨੇ ਸਟੇਟਮੈਂਟ ਦਿੱਤੀ ਹੈ, ਪੜ੍ਹੋ ਆਰਪੀ ਸਿੰਘ ਦੀ ਸਟੇਟਮੈਂਟ, ਉਹਦਾ ਦਿੱਲੀ ਦਾ ਬੜਾ ਵੱਡਾ ਲੀਡਰ ਹੈਗਾ ਬੀਜੇਪੀ ਦਾ। ਤੁਸੀਂ ਬਾਦਲ ਜੀ ਦੇਖ ਲਓ, ਸੁਖਬੀਰ ਬਾਦਲ ਨੇ ਕਿਹਾ ਸੀ
नवजोत सिद्धू दे कॉल्स ट्रेस करो जी आई एस आई का एजेंट हैगा सो इन्हां नूं पोलिटिकली वो बड़ी डैमेज की है गल कि नवजोत सिद्धू और अमरिंदर सिंह दी ले लो अमरिंदर सिंह ने तो पूरा ही बनाता कि आई एस आई का गेम प्लैन है करतारपुर सो आई एम सेइंग कि देर इज़ अ डेंजर कि साढ़े जिहड़े श्रद्धालु जाणगे वह खालिस्तानी एक्सट्रीमिस्ट टैररिस्ट उन्हां नूं इन्फ्लुएंस करन दी कोशिश करनगे बट सानू एक गल याद रखनी चाहिए है कि पंजाब दे लोकां ने खालिस्तान नूं डिसाइसिवली रिजेक्ट कीता एक छोटा ब्रेक लेना छोटा ब्रेक नॉट बी इन्फ्लुएंस्ड बाय दीस पीपल सो इजीली एक छोटा ब्रेक लेना ब्रेक तो बाद आखिरी हिस्से में से होवांगे आखिरी पॉइंट सारे तो लवांगे लांगे जरिए मोदी ने टारगेट किया पर इस टारगेट दे विचाले कई होरां दे टारगेट भी लुके होया ब्रेक तो वापस आके उन्हां बारे चर्चा होवेगी बड़ा सवाल एक पूछ रहे हैं बड़ा सवाल ये पूछ रहे हैं मोदी की चिट्ठी चलांगे जिक्र की टाइमिंग किस लिए कितनी महत्वपूर्ण डटे लो फटाफट अपनी गल देखो लांगे लिए सिर्फ एक प्लॉय बनाया जा रहा है भी उत्थे टेररिस्ट होंगे जी खालिस्तान होंगे ननकाना साहब नहीं जाते पिलग्रिम्स हजारों की तादाद च जाते हैं जे उत्थे खतरा हो सकता उन्होंने तो उत्थे क्यों नहीं खतरा होंगे उन्हों का किन्ना क्यों इन्फ्लुएंस उन्होंने उत्ते करते हैं मैं पूछना चाहना खास तौर पर बीजेपी के स्पोक्समैन साहब न कि इसका जवाब यह नहीं है फिर तुसी वो भी बंद कर दो फिर उत्थे भी खालिस्तान के नारे लगते ही है बहुत इंपॉर्टेंट सवाल है बहुत इंपॉर्टेंट हरजीत सिंह भुल्लर बहुत जिम्मेवारी नाल इस सवाल का जवाब दियो पहला भी सिख जत्थे इत्थों जांदे आ ਰੈਗੂਲਰਲੀ ਜਾਂਦੇ ਸ਼ਰਧਾਲੂਆਂ ਜਿੱਥੇ ਰੈਗੂਲਰਲੀ ਜਾਂਦੇ ਵਿਸਾਖੀ ਹੋਵੇ ਹੋਰ ਸ਼ਹੀਦੀਪੁਰ ਹੋਵੇ ਜਾਂ ਗੁਰਪੁਰਬ ਹੋਵੇ ਹਾਂ ਸਾਰੇ ਪੁਰਬ ਸਾਰੇ ਪ੍ਰਕਾਸ਼ ਦਿਹਾੜੇ ਤੇ ਸਾਰੇ ਜਿੰਨੇ ਸਮਾਗਮ ਹੁੰਦੇ ਆ ਉਹਨਾਂ ਸਾਰੇ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੇ ਮੈਂ ਗਿਆ ਉੱਥੇ ਮੁਸਲਮਾਨ ਮੱਕੇ ਜਾਂਦੇ ਆ ਉੱਥੇ ਕੋਈ ਕੰਟੈਕਟ ਨਹੀਂ ਕਰਦਾ ਮੈਂ ਆ ਰਿਹਾ ਸਮਝੀ ਗਿਆ ਆ ਰਿਹਾ ਹੁਣ ਹਰਜੀਤ ਬੋਲੋ ਇਸ ਦਾ ਜਵਾਬ ਦਿਓ ਦੇਖੋ ਇਸ ਤਰ੍ਹਾਂ ਡਾਕਟਰ ਸਾਹਿਬ ਨੂੰ ਬੜੀ ਚੰਗੀ ਤਰ੍ਹਾਂ ਪਤਾ ਹੋਊਗਾ ਜਿੰਨੇ ਵੀ ਇੱਥੋਂ ਦੇ ਜਾਂਦੇ ਨੇ ਔਰ ਬੜੇ ਲਿਮਿਟਡ ਨੰਬਰਸ ਜਾਂਦੇ ਉੱਥੇ ਔਰ ਇਸ ਵਾਰੀ ਤੇ ਜਾ ਹੀ ਨਹੀਂ ਸਕੇ ਲਾਸਟ ਜਿਹੜਾ ਜਥਾ ਹੈਗਾ ਉਹ ਜਾ ਹੀ ਨਹੀਂ ਸਕਿਆ ਉਹਨੂੰ ਵੀਜ਼ਾ ਹੀ ਨਹੀਂ ਮਿਲਿਆ ਔਰ ਉੱਥੇ ਜਿੰਨੇ ਵੀ ਗੁਰਦੁਆਰੇ ਨੇ ਉੱਥੇ ਖਾਲਿਸਤਾਨ ਦੇ ਬੈਨਰ ਹੇਠ ਉਹਨਾਂ ਨੂੰ ਲੈਕਚਰ ਦਿੱਤੇ ਜਾਂਦੇ ਆ ਹੁਣ ਉਹ ਕਿੰਨਾ ਕੁ ਉਸ ਚੀਜ਼ ਨੂੰ ਲੈ ਕੇ ਆਉਂਦੇ ਆ ਇੱਥੇ ਉਹਨਾਂ 'ਚੋਂ ਕਿੰਨੇ ਕੁ ਲੋਕ ਉਸ ਚੀਜ਼ ਨੂੰ ਅਡੋਪਟ ਕਰਕੇ ਲੈ ਕੇ ਆਉਂਦੇ ਆ ਔਰ ਤੁਸੀਂ ਇੱਕ ਚੀਜ਼ ਨੋਟ ਕਰਿਓ ਉਹ 'ਚ ਵੀ ਕਿੰਨੇ ਕੁ ਨੌਜਵਾਨ ਜਾਂਦੇ ਨੇ ਜਥਿਆਂ ਦੇ ਵਿੱਚ ਬਹੁਤ ਮਿਨੀਮਮ ਜਿਹੜੇ ਹੈਗੇ ਨੌਜਵਾਨ ਜਾਂਦੇ ਆ ਜਦੋਂ ਇਹ ਕੋਰੀਡੋਰ ਟੋਟਲੀ ਓਪਨ ਹੋ ਜਾਏਗਾ ਇਹ 'ਚ ਨੌਜਵਾਨਾਂ ਦੀ ਗਿਣਤੀ ਵਧੇਗੀ ਔਰ ਇੱਕ ਤਬਕਾ ਜਿਹੜਾ ਨੌਜਵਾਨਾਂ ਦਾ ਹੈਗਾ ਜਦੋਂ ਹੁਣ ਮੱਕੇ ਦੀ ਗੱਲ ਆਈ ਬਹੁਤ ਸਾਰੇ ਲੋਕ ਆਈ ਐੱਸ ਆਈ ਦੇ ਨਾਲ ਜਿਹੜੇ ਅਟੈਚ ਹੋਏ ਸੀ ਉਹ ਫੜੇ ਗਏ ਹਿੰਦੁਸਤਾਨ ਦੇ ਵਿੱਚ ਇੱਕ ਮਿੰਟ ਮੈਂ ਤੁਹਾਡੀ ਗੱਲ ਦਾ ਇੱਕ ਤਾਂ ਹੋਰ ਵੀ ਜਵਾਬ ਦੇਣਾ ਚਾਹੁੰਦਾ ਇਹਨਾਂ ਨੇ ਮਾਨ ਸਾਹਿਬ ਦੀ ਗੱਲ ਕੀਤੀ ਸੀ ਸਿਮਰਜੀਤ ਸਿੰਘ ਮਾਨ ਦੀ ਕਿ ਉਹ ਹਰ ਸਟੇਜ ਦੇ ਉੱਤੇ ਗੱਲ ਕਰਦੇ ਆ ਉਹਨਾਂ ਦੇ ਪੈਡ ਉੱਤੇ ਲਿਖਿਆ ਹੋਇਆ ਤੇ ਮੈਂ ਮਾਨ ਸਾਹਿਬ ਨੇ ਇੱਕ ਸਵਾਲ ਕੀਤਾ ਸੀਗਾ ਤੁਸੀਂ ਲੋਕਾਂ ਦੇ ਨਿਆਣਿਆਂ ਨੂੰ ਜਾ ਕੇ ਕਹਿੰਦੇ ਹੋ ਵੀ ਤੁਸੀਂ ਖਾਲਿਸਤਾਨ ਦਾ ਝੰਡਾ ਚੱਕੋ ਤੁਸੀਂ ਹਥਿਆਰ ਚੱਕੋ ਆਪਣੇ ਮੁੰਡੇ ਨੂੰ ਵੀ ਚੁਕਾ ਦਿਓ ਕਿਸੇ ਆਪਣੇ ਮੁੰਡੇ ਨੂੰ ਤੇ ਬੜਾ ਸਾਂਭ ਕੇ ਰੱਖਿਆ ਹੋਇਆ ਸਿੱਖਾਂ ਤੇ ਵਿਸ਼ਵਾਸ ਨਹੀਂ ਹੈਗਾ ਜਾਂ ਕੀ ਕੇਂਦਰ ਸਰਕਾਰ ਨੂੰ ਪੰਜਾਬੀਆਂ ਤੇ ਵਿਸ਼ਵਾਸ ਨਹੀਂ ਹੈਗਾ ਜਾਂ ਕੇਂਦਰ ਸਰਕਾਰ ਨੂੰ ਉਹਨਾਂ ਲੋਕਾਂ ਤੇ ਵਿਸ਼ਵਾਸ ਹੈ ਨਹੀਂ ਜਿਹਨਾਂ ਨੇ ਕਰਤਾਰਪੁਰ ਲਾਂਘੇ ਦੇ ਜ਼ਰੀਏ ਉੱਥੇ ਜਾਣਾ ਸਿੱਖਾਂ ਤੇ ਵਿਸ਼ਵਾਸ ਹੈ ਪੰਜਾਬੀਆਂ ਤੇ ਵਿਸ਼ਵਾਸ ਹੈ ਲੇਕਿਨ ਉਸ ਤਬਕੇ ਦੇ ਵਿਸ਼ਵਾਸ ਨਹੀਂ ਜਿਹੜਾ ਖਾਲਿਸਤਾਨ ਦਾ ਨਾਰਾ ਲਾਉਂਦਾ ਔਰ ਖਾਲਿਸਤਾਨ ਦਾ ਨਾਰਾ ਲਾ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਜਿਹੜੇ ਮਾਨ ਵਰਗੇ ਬੰਦੇ ਨੇ ਜਾਂ ਮੰਡ ਵਰਗੇ ਬੰਦੇ ਨੇ ਇਹੋ ਜਿਹੇ ਲੋਕਾਂ ਦੇ ਵਿਸ਼ਵਾਸ ਨਹੀਂ ਸਾਡਾ ਡਾਕਟਰ ਸਾਹਿਬ ਨੇ ਹੁਣ ਡਾਕਟਰ ਸਾਹਿਬ ਕਹਿੰਦੇ ਮੈਂ ਖਾਲਿਸਤਾਨ ਦਾ ਬੜਾ ਤਕੜਾ ਹਮਾਇਤੀ ਹੈ ਤੁਸੀਂ ਰੋ ਹਮਾਇਤੀ ਲੇਕਿਨ ਆਪਣੇ ਨਿਆਣਿਆਂ ਨੂੰ ਵੀ ਲਾ ਦੋ ਨਾ ਆਪਣੇ ਨਿਆਣੇ ਤੁਸੀਂ ਚੰਗੇ ਸਕੂਲਾਂ 'ਚ ਪੜ੍ਹਾ ਕੇ ਬਾਹਰ ਭੇਜਦੇ ਹੋ ਲੋਕਾਂ ਦੇ ਨਿਆਣਿਆਂ ਨੂੰ ਕਿਉਂ ਪਰਵਾਉਂਦੇ ਹੋ ਤੁਸੀਂ ਕਿਸੇ ਦੇ ਬਾਪ ਦੇ ਨਹੀਂ ਚੰਗੇ ਸਕੂਲ ਅਸੀਂ ਪੈਸੇ ਤੁਸੀਂ ਲੋਕਾਂ ਨਿਆਣਿਆਂ ਨੂੰ ਕਿਉਂ ਪਰਵਾਉਂਦੇ ਹੋ ਇਹ ਨਾਰੇ ਲਾ ਕੇ ਕਿਉਂ ਨਹੀਂ ਲੋਕਾਂ ਨਿਆਣੇ ਹਥਿਆਰ ਚੱਕ ਤੁਹਾਡੇ ਨਿਆਣੇ ਐਸ਼ ਕਰਨ ਪੁੱਲਰ ਸਾਹਿਬ ਜੇ ਚਾਹੇ ਉਹ ਮਾਨ ਹੈ ਚਾਹੇ ਮੰਡ ਹੈ ਮਾਨ ਨੂੰ ਪੁੱਛੋ ਉਹਦੇ ਮੁੰਡੇ ਨੇ ਹਥਿਆਰ ਚੱਕੇ ਸੁਣ ਤਾਂ ਲਓ ਕਿਸ ਬੇਸਿਸ 'ਤੇ ਤੁਸੀਂ ਪੰਜਾਬ ਦਾ ਪਾਣੀ ਬਾਹਰ ਕੱਢ ਕੇ ਲੈ ਗਏ ਅੱਜ ਪੰਜਾਬ ਦੇ ਵਿੱਚ ਖੁਦਕੁਸ਼ੀਆਂ ਹੋ ਰਹੀਆਂ ਕਿਸਾਨਾਂ ਦੀਆਂ ਕਿਹੜਾ ਕਨਸਟੀਟਿਊਸ਼ਨ ਆ ਤੁਹਾਡਾ ਕਿਹੜਾ ਅਪਲਾਈ ਕੀਤਾ ਤੁਸੀਂ ਯੈਸ ਬਿਲਕੁਲ ਕੋਰਸ ਬਿਲਕੁਲ ਨਹੀਂ ਆਫ ਕੋਰਸ ਬਿਲਕੁਲ ਨਹੀਂ ਫਾਰਮਰ ਪਾਣੀ ਤੁਸੀਂ ਨੂੰ ਫਾਰਮਰ ਜੇ ਪਲੀਜ਼ ਇੱਕ ਫਾਰਮਰ ਜੇ 100% ਪਲੀਜ਼ 100% ਇੱਕ ਮਿੰਟ ਵੀ ਹਰਜੀਤ ਪੁੱਲਰ 200% ਹਰਜੀਤ ਪੁੱਲਰ ਦੇਸ਼ ਵਿੱਚ ਪਾਣੀ ਦਾ ਸੰਕਟ ਹੈ ਜਾਂ ਨਹੀਂ ਹਾਂ ਸਾਰੀ ਜਗ੍ਹਾ ਤੇ ਮਹਾਰਾਸ਼ਟਰ ਸਭ ਤੋਂ ਜ਼ਿਆਦਾ ਹਾਂ ਫਿਰ ਪੰਜਾਬ ਤੇ ਬਹੁਤ ਸੌਖਾ ਪੰਜਾਬ ਤੁਸੀਂ ਸਾਡਾ ਪਾਣੀ ਕੱਢ ਕੇ ਰਾਜਸਥਾਨ ਤੁਸੀਂ ਰਾਸ਼ਟਰਪਤੀ ਸਾਹਿਬ ਦਾ ਸੰਬੋਧਨ ਸੁਣਿਆ ਦੋਹਾਂ ਸਦਨਾਂ ਨੂੰ ਸੰਬੋਧਨ ਕੀਤਾ ਉਹਨਾਂ ਨੇ ਉਹਨਾਂ ਨੇ ਪਾਣੀ ਦਾ ਜ਼ਿਕਰ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹੋਰ ਜ਼ਿਆਦਾ ਸੰਕਟ ਦਾ ਸਾਹਮਣਾ ਕਰਨਾ ਪਵੇਗਾ ਪੁੱਲਰ ਸਾਹਿਬ ਤੁਹਾਨੂੰ ਮੈਂ ਦੱਸ ਦਿੰਦਾ ਜੀ ਹੁਣ ਚ ਕੀ ਹੈ ਅੱਜ ਅਗਰ ਪੰਜਾਬ ਦੇ ਵਿੱਚ ਪਾਣੀ ਦਾ ਸੰਕਟ ਵਧਿਆ ਉਹ ਸਿਰਫ ਜਿਹੜਾ ਤੜਾ ਇੱਕ ਰੈਵੋਲੂਸ਼ਨ ਆਇਆ ਸੀ ਨਾ ਹਰਿਆਲੀ ਰੈਵੋਲੂਸ਼ਨ ਉਹਦਾ ਕਰਕੇ ਵਧਿਆ ਜਦੋਂ ਤੁਸੀਂ ਕਹਿਦਾ ਝੋਨਾ ਹੀ ਲਾ ਦਿਓ ਜੀ ਹੁਣ ਲੋਕ ਤੇ ਮਲਟੀਪਲ ਫਸਲਾਂ ਕਿਹਨੇ ਲਵਾਇਆ ਕਿਹਨੇ ਲਵਾਇਆ ਇਹ ਪੰਜਾਬ ਸਰਕਾਰ ਆਇਆ ਦਿੱਲੀ ਦੇ ਲਵਾਇਆ ਇੱਕ ਮਿੰਟ ਪਲੀਜ਼ ਆਈ ਥਿੰਕ ਇਹ ਜਿਹੜੀ ਖਾਲਿਸਤਾਨ ਦੀ ਹੈ ਕਿ ਉੱਥੇ ਜਾ ਕੇ ਖਾਲਿਸਤਾਨ ਦਾ ਇਨਫਲੂਐਂਸ ਹੋਏਗਾ ਯੈਸ ਦੇਰ ਇਜ਼ ਅ ਡੇਂਜਰ ਬਟ ਦੇਖੋ ਅੱਜ ਕੱਲ ਆਨਲਾਈਨ ਰੈਡੀਕਲਿਜ਼ਮ ਇਜ਼ ਫਾਰ ਮੋਰ ਰੈਂਪੈਂਟ ਅਗਰ ਪਾਕਿਸਤਾਨ ਪੰਜਾਬ ਦੇ ਮੁੰਡਿਆਂ ਨੂੰ ਰੈਡੀਕਲਾਈਜ਼ ਕਰ ਦੇਗਾ ਜਿਸ ਤਰ੍ਹਾਂ ਮਿਸਟਰ ਭੁੱਲਰ ਨੂੰ ਖਤਰਾ ਹੈ ਤੇ ਉਹਨਾਂ ਨੂੰ ਕਰਤਾਰਪੁਰ ਸਾਹਿਬ ਕੋਰੀਡੋਰ ਜਾਣ ਦੀ ਜ਼ਰੂਰਤ ਨਹੀਂ ਆਨਲਾਈਨ ਰੈਡੀਕਲਿਜ਼ਮ ਸਰ ਆਨਲਾਈਨ ਨਾਲੋਂ ਜਦੋਂ ਫੇਸ ਟੂ ਫੇਸ ਕਮਿਊਨੀਕੇਸ਼ਨ ਹੁੰਦਾ ਉਹ ਜ਼ਿਆਦਾ ਇਫੈਕਟ ਕਰਦਾ ਜਦੋਂ ਤੁਸੀਂ ਕਹਿੰਦੇ ਜਾ ਕੇ ਵਨ ਟੂ ਵਨ ਮੀਟਿੰਗ ਕਰਦੇ ਹੋ ਤੁਹਾਨੂੰ ਉਹ ਇੱਕ ਲਿੰਕ ਬਣਾਉਂਦੇ ਨੇ ਉਹ
ਆਨਲਾਈਨ ਨੂੰ ਕਿਸ ਤਰ੍ਹਾਂ ਕਰ ਲਓਗੇ ਤੁਸੀਂ? ਮਿਸਟਰ ਪੁਲਰ ਇਜ਼ ਅ ਬਿਟ ਰੋਂਗ। ਅਗਰ ਤੁਸੀਂ ਆਨਲਾਈਨ ਰੈਡੀਕਲਿਜ਼ਮ ਦੇਖੋ, ਵੈਦਰ ਇਜ਼ ISIS ਸਟੇਟ ਔਰ ਫਾਰ ਦੀ ਅਲਕਾਇਦਾ ਔਰ ਫਾਰ ਐਨੀ ਰੈਡੀਕਲਿਜ਼ਮ ਇਨ ਕਸ਼ਮੀਰ, ਇਟ ਇਜ਼ ਆਲ ਆਨਲਾਈਨ। ਆਨਲਾਈਨ ਰੈਡੀਕਲਿਜ਼ਮ ਦੀ ਬਹੁਤ ਪਾਵਰਫੁਲ ਇਨਫਲੂਐਂਸ ਔਰ ਇਫੈਕਟ ਆ, ਔਰ ਇਹ ਪ੍ਰੂਵਨ ਬਾਈ ਸਟੱਡੀਜ਼ ਹੈਗਾ। ਸੋ ਆਈ ਥਿੰਕ ਯੂ ਸ਼ੁਡ ਫਸਟ, ਜੇ ਤੁਸੀਂ ਇਹ ਗੱਲ ਨੂੰ ਮੰਨਦੇ ਹੈਗੇ ਇੰਟਰਨੈਟ ਦੇ ਲੰਘੇ ਤੇ ਥੋੜੇ ਉੱਥੇ ਨਜ਼ਰ ਮੁਸਤੈਦ ਕਰੋ ਆਪਣੀ ਥੋੜੀ ਜੀ। ਹਾਂਜੀ ਪ੍ਰਸਮ ਜੀ ਸਰ, ਮੇਰਾ ਤਾਂ ਇੰਨਾ ਹੀ ਕਹਿਣਾ। ਦੇਖੋ ਇਸ ਵੇਲੇ ਇਹ ਗੱਲ ਠੀਕ ਹੈ ਕਿ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਦੇਸ਼ ਦੇ ਵਿੱਚ ਘੱਟ ਗਿਣਤੀਆਂ ਨੂੰ ਇੱਕ ਮੁੱਦਾ ਬਣਾਇਆ ਹੋਇਆ, ਇਹ ਨਹੀਂ ਚਾਹੀਦਾ। ਆਪਣਾ ਦੇਸ਼ ਤਕੜਾ ਹੋਊਗਾ, ਆਪਣਾ ਘਰ ਠੀਕ ਹੋਊਗਾ, ਅਸੀਂ ਲੋਕਾਂ ਨੂੰ ਸੈਟਿਸਫਾਈ ਰੱਖਾਂਗੇ, ਅਸੀਂ ਲੋਕਾਂ ਨੂੰ ਚੰਗੀ ਵਿਦਿਆ ਦੇਵਾਂਗੇ, ਅਸੀਂ ਲੋਕਾਂ ਨੂੰ ਨੌਕਰੀਆਂ ਦੇਵਾਂਗੇ। ਕਿਹਦਾ ਜੀ ਕਰਦਾ ਜਾ ਕੇ ਬੰਦੂਕਾਂ ਚੁੱਕ ਕੇ ਇੱਕ ਦੂਜੇ ਦੇ ਸਿਰ ਪਾਣ ਲਈ? ਹਰ ਕੋਈ ਆਪ ਮੁੱਦਾ ਬਣੀਆਂ ਹੋਈਆਂ ਨੇ, ਕਿਹਨੇ ਮੁੱਦਾ ਨਹੀਂ ਬਣਾਇਆ ਉਹਨਾਂ ਨੂੰ? ਇੱਕ ਮਿੰਟ, ਇਹ ਆਪ ਮੁੱਦਾ ਬਣੀਆਂ ਹੋਈਆਂ ਨੇ? ਇੰਜ ਨਹੀਂ ਹੈਗਾ, ਕਦੀ ਨਹੀਂ ਸੀ, ਬਿਲਕੁਲ ਬਿਲਕੁਲ ਆਪ ਮੁੱਦਾ ਬਣੀਆਂ ਹੋਈਆਂ ਨੇ। ਸਾਧਵੀ ਨੂੰ ਕਿਹਨੇ ਟਿਕਟ ਦਿੱਤੀ ਹੈ ਜੀ? ਠੀਕ ਹੈ, ਹਾਂ ਜਿਹੜੀਆਂ ਗੱਲਾਂ ਅਸੀਂ ਕਹਿ ਰਹੇ ਹਾਂ ਇਸ ਕਰਤਿੰਦਰਪਾਲ ਸਿੰਘ, ਇਸ ਕਰਕੇ ਤੁਸੀਂ ਆਪਣੇ ਸੁਣੋ ਸੁਣੋ ਦੇ ਰਹੇ ਆਪਣੇ ਮਾਨ ਵੀ ਉਹੀ ਸੀ, ਆਪਣੇ ਘਰ ਨੂੰ ਮਜ਼ਬੂਤ ਰੱਖੋ, ਆਪਣੇ ਘਰ ਨੂੰ ਕੋਈ ਕਿਸੇ ਦੀਆਂ ਤਲੂਖਣੀਆਂ ਦਿੱਤੀਆਂ ਇੱਥੇ ਕੋਈ ਕੰਮ ਨਹੀਂ ਕਰਨਗੀਆਂ। ਪਹਿਲਾਂ ਜੇ ਲੋਕਾਂ ਨੇ ਉਸ ਕਿਸਮ ਦੀ ਐਡੀ ਵੱਡੀ ਲਹਿਰ ਨੂੰ ਨਕਾਰ ਦਿੱਤਾ, ਮੁੜ ਕੇ ਉਹ ਕੋਈ ਇਸ ਤਰ੍ਹਾਂ ਦੇ ਬੇਵਕੂਫ ਨਹੀਂ ਹੈ ਲੋਕ। ਪਰ ਤੁਸੀਂ ਆਪਣਾ ਭਰੋਸਾ ਜਿਤਾਓ, ਤੁਹਾਨੂੰ ਆਪ ਨਹੀਂ ਭਰੋਸਾ ਆਉਂਦਾ ਕਿਸੇ ਤੇ, ਜੇ ਤੁਸੀਂ ਆਪ ਨਹੀਂ ਭਰੋਸਾ ਕਰੋਗੇ ਲੋਕ ਮਹਿਸੂਸ ਕਰਨਗੇ। ਭੁੱਲਰ ਸਾਹਿਬ ਨੇ ਗੱਲ ਕੀ ਹੈ, ਘੱਟ ਗਿਣਤੀਆਂ ਆਪ ਹੀ ਮੁੱਦਾ ਬਣੀਆਂ ਹੋਈਆਂ। ਅਕਾਲੀ ਦਲ ਇਸ ਤੇ ਕੋਈ ਟਿੱਪਣੀ ਕਰਨਾ ਚਾਹੁੰਦਾ? ਆਪਣਾ ਤਰਕ ਦੇਣਾ ਚਾਹੁੰਦਾ, ਪਰ ਮੈਂ ਪ੍ਰੋਫੈਸਰ ਮਨਜੀਤ ਸਿੰਘ ਦੀ, ਢਿੱਲੋਂ ਸਾਹਿਬ ਦੀ, ਦੋਹਾਂ ਦੀ ਗੱਲ ਦੇ ਨਾਲ ਕੰਟਰਾਡਿਕਟ ਕਰਦਾ। ਬਿਲਕੁਲ ਇਹ ਗਲਤ ਗੱਲ ਹੈਗੀ ਆ। ਜੇ ਅੱਜ ਕਰਤਾਰਪੁਰ ਸਾਹਿਬ ਦੇ ਮੁੱਦੇ ਵਾਲੀ ਗੱਲ ਹੈਗੀ ਆ, ਦੋ ਚੀਜ਼ਾਂ ਉਹਨਾਂ ਨੂੰ ਡਿਫਰੈਂਟਲੀ ਦੇਖਣਾ ਚਾਹੀਦਾ, ਇੱਕ ਧਰਮ ਇੱਕ ਰਾਜਨੀਤੀ। ਜੇ ਅਸੀਂ ਧਰਮ ਦੀ ਗੱਲ ਕਰਦੇ ਹਾਂ, ਸਾਡੀ ਆਸਥਾ, ਇੱਕ ਮਿੰਟ ਬੋਲਣ ਦਿਓ, ਇੱਕ ਮਿੰਟ ਬੋਲਣ ਦਿਓ, ਕਵੇ ਗੱਲ ਦੇਖੋ, ਮੈਨੂੰ ਬੋਲਣ ਦਿਓ, ਚਲੋ ਸੁਣ ਲਓ ਸੁਣ ਲਓ, ਕਸਮੀ ਸੇ ਸੁਣ ਲਓ, ਅਸੀਂ ਜੇ ਧਰਮ ਦੀ ਸੁਣ ਲਓ, ਚਲੋ ਕਰੋ, ਅਕਾਲੀ ਦਲ ਤੇ ਬੀਜੇਪੀ ਕਿਉਂ ਕਰੇ ਗੱਲ? ਮੈਨੂੰ ਤੁਹਾਡੇ ਤੇ ਇੱਕ ਵਾਰ ਸੁਣ ਲੈਂਦੋ, ਕਸਮੀ ਸੇ ਸੁਣ ਲਓ, ਸੁਣ ਰਿਹਾ, ਹਾਂ ਸੁਣ ਲਓ, ਬੋਲੋ ਬੋਲੋ, ਦੀ ਗੱਲ ਹੈ ਜਿਹੜੀ ਅਸੀਂ, ਸਾਡੀ ਆਸਥਾ ਹੈ ਗੁਰੂ ਨਾਨਕ ਦੇਵ ਜੀ ਦੇ ਉਸ ਸਥਾਨ ਤੇ ਜਾਣ ਵਾਸਤੇ। ਜੇ ਉਸ ਜਗ੍ਹਾ ਤੇ ਪਹਿਲਾਂ ਹੀ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰ ਦਿੱਤੇ ਜਾਣ, ਚਾਵਲੇ ਵਰਗੇ ਨੂੰ ਜਿਹੜਾ ਹੈਗਾ ਉੱਥੇ ਵਿੱਚ ਖੜਾ ਕਰ ਦਿੱਤਾ ਜਾਵੇ, ਗੁਰਪਤਵੰਤ ਪੰਨੂ ਕਹੇ ਅਸੀਂ ਉੱਥੇ ਦਫ਼ਤਰ ਖੋਲਾਂਗੇ, ਤਾਂ ਇਹ ਸੋਚਣਾ ਪਊਗਾ ਹਿੰਦੁਸਤਾਨ ਗਵਰਨਮੈਂਟ ਨੂੰ। ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਸਭ ਚੀਜ਼ਾਂ, ਵਕੀਲ ਹੋ ਤੁਸੀਂ, ਏਡੇ ਸੀਨੀਅਰ ਤੁਸੀਂ ਸਿਆਸਤਦਾਨ ਹੈਗੇ ਧਾਰੀ ਸਾਹਿਬ। ਗੋਪਾਲ ਚਾਵਲਾ ਤੁਸੀਂ ਜ਼ਿਕਰ ਕੀਤਾ, ਗੋਪਾਲ ਚਾਵਲਾ ਪਾਕਿਸਤਾਨ ਦਾ ਨਾਗਰਿਕ ਹੈ, ਬਿਲਕੁਲ, ਉਹਦੀ ਨਾਗਰਿਕਤਾ ਖੋਲੋਗੇ ਤੁਸੀਂ? ਨਹੀਂ, ਅਸੀਂ ਨਹੀਂ ਖੋਲ ਸਕਦੇ, ਪਰ ਇਲ ਵਿਲ ਤਾਂ ਸਭ ਤੋਂ ਹੁੰਦੀ ਹੈ, ਨਹੀਂ ਕੀ ਚੋਨੇ ਕੀ ਜਿਹੜੀ ਪਾਕਿਸਤਾਨ ਦੀ ਸਭ ਤੋਂ ਹੁੰਦੀ ਹੈ, ਜਿਹੜੀ ਇੱਕ ਨਿਗਰਾਨ ਕਮੇਟੀ ਬਣਦੀ ਹੈਗੀ, ਗੁਰਪ੍ਰਵਾਤ ਕੀ ਦਾ ਉਹ ਹੈਗਾ, ਸਿਟੀਜ਼ਨ ਹੈਗਾ। ਮੈਂ ਉਹ ਸਵਾਲ ਨਹੀਂ, ਤੁਸੀਂ ਉਧਰ ਕਿਉਂ ਚਲੇ ਗਏ? ਮੈਂ ਗੋਪਾਲ ਚਾਵਲਾ ਦਾ ਸਵਾਲ ਕੀਤਾ, ਤੁਸੀਂ ਗੋਪਾਲ ਚਾਵਲਾ ਦਾ ਜ਼ਿਕਰ ਕੀਤਾ, ਗੋਪਾਲ ਚਾਵਲੇ ਬਾਰੇ ਤੁਸੀਂ ਕੀ ਚਾਹੁੰਦੇ ਹੋ, ਕੀ ਡਿਮਾਂਡ ਹੈਗੀ ਤੁਹਾਡੀ, ਜਾ ਕੇ ਬੀਜੇਪੀ ਨੂੰ ਕਹੋ ਨਾ, ਉੱਥੇ ਸੈਂਟਰ ਗਵਰਨਮੈਂਟ ਕੋ, ਉੱਥੇ ਹਰ ਸਿੰਘ ਕੋ ਬਾਦ ਤੁਹਾਡੇ ਕੈਬਨਿਟ ਮੰਤਰੀ ਉੱਥੇ ਬੈਠੇ ਹੋ, ਇਸ ਗੱਲ ਤੇ ਤੁਸੀਂ ਕਿੰਨੀਆਂ ਡਿਬੇਟਾਂ ਕਰ ਚੁੱਕੇ ਹੈ ਕਿ ਉਸ ਦਾ ਜਿਹੜਾ ਹੈਗਾ ਚਾਵਲੇ ਦਾ ਉਸ ਜਿਹੜਾ ਉੱਥੇ ਫੰਕਸ਼ਨ ਹੋਇਆ ਉਹਦੇ ਵਿੱਚ ਆਉਣ ਦਾ ਕੀ ਪਰਪਸ ਸੀ? ਚਾਵਲਾ ਜੇ ਹੁਣ ਵੀ ਨਾਲ ਰਿਹਾ ਤੇ ਅਕਾਲੀ ਦਲ ਦਾ ਸਟੈਂਡ ਕੀ ਹੋਊਗਾ? ਅਕਾਲੀ ਦਲ ਦਾ ਸਟੈਂਡ ਪਹਿਲਾਂ ਅਸੀਂ ਸਾਹਮਣੇ, ਕੇਂਦਰ ਸਰਕਾਰ ਦਾ ਸਟੈਂਡ ਕੀ ਹੋਊਗਾ ਜੇ ਗੋਪਾਲ ਚਾਵਲਾ ਹੁਣ ਵੀ ਨਾਲ ਰਹਿੰਦਾ ਤਾਂ? ਫਿਰ ਸਟੈਂਡ ਆ ਜੀ, ਇਹੀ ਸਟੈਂਡ ਹੈ ਜੋ ਮੋਦੀ ਸਾਹਿਬ ਨੇ ਲਿਆ ਹੈ। ਵਿਕਰਮ ਜੀ ਲਾਸਟ ਕਮੈਂਟ ਤੁਹਾਡਾ, ਇਸੇ ਕਰਕੇ ਮੋਦੀ ਸਾਹਿਬ ਉੱਥੇ ਉਹਦੇ ਨਾਲ ਆਈ ਕੰਟੈਕਟ ਵੀ ਨਹੀਂ ਹੋਇਆ, ਉਹਦੇ ਨਾਲ ਹੱਥ ਤੱਕ ਨਹੀਂ ਮਿਲਾਇਆ। ਕੇਪੀ ਸਿੰਘ, ਮੈਨੂੰ ਇੱਕ ਲਾਈਨ ਚ ਇਹਨਾਂ ਦੀ ਤਾਰੀਫ ਕਰਨ ਦਿਓ ਕਿ ਧਰਮ ਨੂੰ ਰਾਜਨੀਤੀ ਨੂੰ ਅਲੱਗ ਰੱਖਣਾ ਚਾਹੀਦਾ, ਬਿਲਕੁਲ ਮੈਂ ਇਸ ਗੱਲ ਤੇ ਆ ਗਿਆ, ਬਿਲਕੁਲ ਹਿੰਦੂ ਰਾਸ਼ਟਰ ਨਹੀਂ ਚਾਹੀਦਾ, ਸਾਨੂੰ ਹਿੰਦੂ ਰਾਸ਼ਟਰ ਨਹੀਂ ਚਾਹੀਦਾ। ਬਿਲਕੁਲ ਰਾਜਨੀਤੀ ਨਾਲ ਆਮ ਇਨਸਾਨ ਦੀ ਆਸਥਾ ਹੈ ਗੁਰੂ ਨਾਨਕ ਦੇਵ ਜੀ, ਪਰ ਇਹ ਨਹੀਂ ਹੈਗਾ
कि उस दे उत्ते पहला ही राजनीति करनी शुरू कर दो कि उत्ते जी गुरुपतवंत पन्नू जिहड़ा हैगा उत्ते दफ्तर खोलूगा उत्ते चावला जिहड़ा हैगा ओह दफ्तर खोलूगा ठीक है गलत है ए उहनां दी ठीक है तुहाडी गल आ गई तारिका तुहाडी गल हां फटाफट प्लीज इस तरह है कि गुरु नानक देव जी इकल्ले सिखां दे नहीं गुरु नानक देव जी एक ऐसे सीगे जिहड़े जिन्हों मुसलमान भी मानते हैं सिंधी भी मानते हैं और सिंधी बहुत ज़्यादा मानते हैं उन्होंने और जो ये लांघा खुलेगा तो तुम्हें लगता है सिर्फ सिखा वास्ते ही खुलेगा कि वो लोग जड़े हैं उन्होंने जी आस्था गुरु नानक देव जी ने जुड़ी हुई है कि वो लोग नहीं जानगे और जो वो लोग जाके उठे खालिस्तान के नारे लगते देखने का मतलब ये है कोई भी बंदा खालिस्तान के कॉन्टैक्ट में आ सकता है इसका मतलब ये बने जो वो जाके उठे खालिस्तान के नारे लगते सुन गए मैं कि नहीं खेल लगी जाते भुल्लर फिर की हो गया रोज लगते हैं इतने की हो गया विक्रमजीत चलो तू ही दे इतने लाओ प्लीज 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 विक्रमजीत लास्ट कमेंट तोड़ देते विक्रमजीत भुल्लर साहब ने उठते एक गल मैं दसनी चाहता हूं एक मिनट बेटा प्लीज विक्रमजीत ਜਿਹੜਾ ਇਹਨਾਂ ਜ਼ਿਕਰ ਕੀਤਾ ਹੈਗਾ ਨਾਮ ਲਿੱਤੇ ਦੋ ਤਿੰਨ ਜਣਿਆਂ ਦੇ ਖਾਲਿਸਤਾਨ ਦਾ ਜ਼ਿਕਰ ਕੀਤਾ ਹੈਗਾ ਵਿਕਰਮਜੀਤ ਇਹ ਸਭ ਦੇ ਵਿਚਾਲੇ ਤੁਹਾਨੂੰ ਕੀ ਲੱਗਦਾ ਕਿ ਟਾਰਗੇਟ ਹੋਣਾ ਕੀ ਚਾਹੀਦਾ ਜਿਹੜਾ ਪ੍ਰਕਾਸ਼ ਪੁਰਬ ਮਨਾਉਣਾ ਹੈਗਾ ਕਿ ਉਸ ਤੋਂ ਪਹਿਲਾਂ ਇਹ ਸਾਰੇ ਮਸਲੇ ਛੰਡੇ ਪੈ ਜਾਣਗੇ ਸਵਾਲ ਨਹੀਂ ਦੇਖੋ ਗੋਪਾਲ ਚਾਵਲਾ ਐਂਡ ਆਲ ਆਰ ਗੋਇੰਗ ਟੂ ਬੀ ਦੇਅਰ ਔਨ ਦ ਸੀਨ ਕਿਉਂਕਿ ਉਹ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੜੇ ਕੀ ਫੰਕਸ਼ਨਰੀ ਨੇ ਬਟ ਆਈ ਥਿੰਕ ਇਹ ਗੁਰਪੰਥ ਪੰਨੂ ਦੀ ਗੱਲ ਚੱਲ ਰਹੀ ਆਈ ਥਿੰਕ ਇਹਨਾਂ ਨੂੰ ਫੈਕਟਸ ਦੇ ਆਰ ਨੋਟ ਅਬ੍ਰੈਸਟ ਆਫ ਦ ਲੇਟੈਸਟ ਫੈਕਟਸ ਗੁਰਪੰਥ ਪੰਨੂਆਂ ਨੂੰ ਪਾਕਿਸਤਾਨ ਨੇ ਬੈਨ ਕੀਤਾ ਉਹਦੀ ਸਟੇਟਮੈਂਟ ਆਈ ਹੈ ਪਾਕਿਸਤਾਨ ਦੇ ਖਿਲਾਫ ਕਿ ਮੈਨੂੰ ਕੈਂਪੇਨ ਕਰਨ ਤੋਂ ਬੈਨ ਕਰਤਾ ਪਾਕਿਸਤਾਨ ਨੇ ਇਹ ਉਹਦੀ ਪੰਨੂ ਦੀ ਆਪਣੀ ਸਟੇਟਮੈਂਟ ਸੋ ਆਈ ਥਿੰਕ ਦੈਟ ਇਜ਼ ਅ ਪੋਜ਼ਿਟਿਵ ਸਟੈਪ ਬਾਈ ਪਾਕਿਸਤਾਨ ਟੂ ਰਿਡਿਊਸ ਇੰਡੀਆ ਔਨ ਦਿਸ ਕਾਊਂਟ ਓਕੇ ਸੋ ਦੇ ਸ਼ੁੱਡ ਬੀ ਅਵੇਅਰ ਆਫ ਦ ਫੈਕਟਸ ਸੈਕਿੰਡਲੀ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਹੈਗੀ ਹੈ ਕਿ ਇਹਨਾਂ ਦੇ ਮਿਨਿਸਟਰ ਸਾਹਿਬ ਪਾਕਿਸਤਾਨ ਗਏ ਸੀ ਇਨੋਗਰੇਸ਼ਨ ਸੈਰੇਮਨੀ 'ਤੇ ਅਗਰ ਇਹਨਾਂ ਨੂੰ ਇੰਨਾ ਹੀ ਫਿਕਰ ਸੀ ਖਾਲਿਸਤਾਨ ਦਾ ਤਾਂ ਹਰਸਿਮਰਤ ਕੌਰ ਬਾਦਲ ਕਿਉਂ ਗਈ ਪਾਕਿਸਤਾਨ ਇਨੋਗਰੇਸ਼ਨ ਸੈਰੇਮਨੀ 'ਤੇ ਔਰ ਉਹਦੇ ਨਾਲ ਗੋਪਾਲ ਚਾਵਲਾ ਵੀ ਖੜਾ ਹਰਦੀਪ ਪੁਰੀ ਦੇ ਨਾਲ ਗੋਪਾਲ ਚਾਵਲਾ ਖੜਾ ਮੈਂ ਫੋਟੋ ਦਿਖਾ ਦੇਖ ਲਓ ਇਹਨਾਂ ਦੀ ਬਿਲਕੁਲ ਖੜਾ ਜੀ ਹਾਂ ਅਤੇ ਇਹਨਾਂ ਨੂੰ ਉਸ ਟਾਈਮ ਫਿਕਰ ਨਹੀਂ ਪਿਆ ਸੀ ਹੁਣ ਇਹਨਾਂ ਨੂੰ ਚੇਤਾ ਆਇਆ ਕਿ ਖਾਲਿਸਤਾਨ ਬਣ ਜੂਗਾ ਕਰਤਾਰਪੁਰ ਦੇਖੋ ਕੋਰੀਡੋਰ ਉੱਪਰ ਦੇ ਆਰ ਡੇਂਜਰ ਦੇ ਆਰ ਬਿਕੋਜ਼ ਆਫ ਹਿਸਟਰੀ ਜੋ ਹੋਈ ਹੈ ਬਟ ਦੇ ਆਰ ਡੇਂਜਰਸ ਵਿਚ ਕੈਨ ਬੀ ਓਵਰਕਮ ਆਫਟਰਆਲ ਸਿਕਿਉਰਿਟੀ ਪੂਰੀ ਇੰਡੀਆ ਦੀ ਹੈਗੀ ਹੈ ਇੰਡੀਆ ਵੀ ਜਾਣ ਦੇਗਾ ਆਉਣ ਦੇਗਾ ਪੂਰੀ ਸਿਕਿਉਰਿਟੀ ਨਾਲ ਇੰਡੀਆ ਵੀ ਸਿਕਿਉਰਿਟੀ ਟਾਈਟ ਹੈ ਸੋ ਆਈ ਸੀ ਇਟ ਮੋਰ ਆਫ ਅ ਪੋਲੀਟੀਕਲ ਪ੍ਰੋਪਾਗੈਂਡਾ ਜਿਹੜਾ ਇਹ ਖਾਲਿਸਤਾਨ ਦੀ ਬੋਗੀ ਰੇਜ਼ ਕਰਦੇ ਨੇ ਰਿਪੀਟਡ ਮੋਦੀ ਸਾਹਿਬ ਦਾ ਟਾਰਗੇਟ ਕੀ ਹੈ ਲੰਘੇ ਜ਼ਰੀਏ ਉਹ ਮੋਦੀ ਸਾਹਿਬ ਦਾ ਇਹੀ ਹੈ ਕਿ ਇੰਟਰਨੈਸ਼ਨਲ ਪ੍ਰੈਸ਼ਰ ਵੀ ਹੈ ਟੂ ਸ਼ੋ ਸਮ ਰੀਕਨਸੀਲੀਏਸ਼ਨ ਇੱਕ ਪਰਸੈਪਸ਼ਨ ਜਿਹੜੀ ਖਾਸ ਤੌਰ ਦੇ ਉੱਤੇ ਮੇਰੇ ਦੋਸਤ ਆ ਭੁੱਲਰ ਸਾਹਿਬ ਯੰਗ ਮੈਨ ਅਤੇ ਧਾਰਨੀ ਸਾਹਿਬ ਆ ਗੁਰੂ ਨਾਨਕ ਕੀ ਕੌਣ ਸੀ ਦਿਸ ਇਜ਼ ਵੈਰੀ ਇੰਪੋਰਟੈਂਟ ਕੁਐਸਚਨ ਜਿਹੜਾ ਤੁਸੀਂ ਕਹਿੰਦੇ ਹੋ ਨਾ ਗੁਰੂ ਨਾਨਕ ਨਾ ਸੰਤ ਸੀ ਨਾ ਫਕੀਰ ਸੀ ਨਾ ਕੋਈ ਸਾਧੂ ਸੀ ਗੁਰੂ ਨਾਨਕ ਵਾਜ਼ ਏ ਰੈਵੋਲਿਊਸ਼ਨਰੀ ਔਰ ਉਸ ਰੈਵੋਲਿਊਸ਼ਨਰੀ ਇੰਸਟਿੰਕਟ ਦੇ ਵਿੱਚ ਉਸਦੇ ਸਾਰੀ ਜਿਹੜੀ ਟੀਚਿੰਗਸ ਹੈਗੀਆਂ ਦੇ ਆਰ ਅਗੇਂਸਟ ਦੀ ਫੰਡਾਮੈਂਟਲ ਆਫ ਐਕਸਪਲਾਈਟੇਸ਼ਨ ਆਫ ਹਿੰਦੂਇਜ਼ਮ ਔਨ ਦੀ ਦਲਿਤਸ ਜਿਹੜਾ ਵਰਨ ਆਸ਼ਰਮ ਧਰਮ ਨੂੰ ਸਭ ਤੋਂ ਜ਼ਿਆਦਾ ਸਟਰੋਂਗ ਹਿੱਟ ਕੀਤਾ ਜੇ ਕਿਸੇ ਬੰਦੇ ਨੇ ਤਾਂ ਗੁਰੂ ਨਾਨਕ ਨੇ ਕੀਤਾ ਇਸੇ ਅੱਜ ਜਿਹੜਾ ਜਿਸ ਤਰ੍ਹਾਂ ਮਹਾਤਮਾ ਬੁੱਧ ਨੂੰ ਹਿੰਦੂਆਂ ਨੇ ਕੱਢਿਆ ਵਾਇਲੈਂਸ ਦੇ ਨਾਲ ਇਸ ਮੁਲਕ ਦੇ ਵਿੱਚੋਂ ਅੱਜ ਦੂਜੀ ਲੜਾਈ ਗੁਰੂ ਨਾਨਕ ਦੇ ਨਾਲ ਆ ਗੁਰੂ ਨਾਨਕ ਅਤੇ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਹਿੰਦੁਸਤਾਨ ਚੋਂ ਕੱਢਣਾ ਚਾਹੁੰਦੀ ਹੈ ਹਿੰਦੂ ਅਥਵਾ ਫੋਰਸਿਸ ਗੁਰੂ ਨਾਨਕ ਸਾਹਿਬ ਦੇ ਫਲਸਫੇ ਤੇ ਕੰਮ ਕਰੀਏ ਵਾਲੀ ਗੱਲ ਨਹੀਂ ਹੋ ਫਿਰ ਵਕਤ ਮਿਲੂਗਾ ਤੁਸੀਂ ਬਹੁਤ ਟਿੱਪਣੀਆਂ ਕਰਨੀਆਂ ਕਰਤਾਰਪੁਰ ਲਾਂਘੇ ਤੇ ਮੈਂ ਲੱਗਦਾ ਹੋਰ ਟਿੱਪਣੀ ਜ਼ਰੂਰਤ ਨਹੀਂ ਹੈਗੀ ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਸਮਝ ਜ਼ਰੂਰਤ ਹੈਗੀ ਹੈ ਜੇ ਫਲਸਫਾ ਸਮਝੋਗੇ ਸਾਰੇ ਇਕੱਠੇ ਹੋ ਜਾਓਗੇ ਨਹੀਂ ਤਾਂ ਐਂ ਹੀ ਸਰਹੱਦਾਂ ਵੰਡੀਆਂ ਰਹਿਣਗੀਆਂ ਬਹੁਤ ਧੰਨਵਾਦ